नमस्कार, सत श्री अकाल। तुहाडा सब दा हैलो ग्लोबल पंजाब शो च वीकेंड तो बाद स्वागत है। पिछले दो दिनां च सियासी माहौल इत्थे ते बाहर काफ़ी सरगर्म रहा है। इत्थे लुधियाना लागे हसनपुर पिंड च सूरज सिंह खालसा की हालत दिनों दिन विगड़ रही है अते उत्थे तनाव का माहौल बनिया होया है, क्योंकि हालात काफ़ी नाजुक ने अते पता नहीं इन्हां दा रुख किधर बदल सकता है। इस मसले ते आपां कल गल करांगे। वैसे मैं दस देवां कि सूरज सिंह खालसा नूं कल पुलिस ने उन्हां दे पिंडों चुक के उन्हां नूं सिविल हस्पताल दे विच दाखिल कर दिता है। अज आपां गल करांगे अकाली लीडरां दे नॉर्थ अमेरिकन दौरे दी, जिथे उन्हां नूं दो तीन थावां ते काफ़ी विरोध का सामना भी करना पिया, एक टोरंटो च ते दूजा न्यूयॉर्क च, क्योंकि ये सब कुछ तुहाडे उत्थे होया। असीं इस मसले ते तुहाडे विचार भी जानने चाहवांगे, पर उस तो पहले मैं अज भी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। जिवें तुहानूं पता ही है कि इस शो दे कुछ रिपीट शो भी हुंदे ने जिहनूं तुसीं सवाल जवाब नहीं कर सकते, सिर्फ पुरानी रिकॉर्डिंग ही सुन सकते जे। पुराने शो जे तुसीं देखने चाहो तो वह यूट्यूब ते उपलब्ध ने, तुसीं उत्थे जाके उहनां नूं देख सकते जे। हुण अज दा मसला, पिछले 3 सालों तो तुसीं देखिया ही है कि अकाली भाजपा सरकार लगातार एक कोशिश दे विच कि वह बाहर वसदे पंजाबियों च खास करके सिखां च अपनी इमेज छवि सही बनाए। 3 साल पहलों इस सरकार ने एक NRI सम्मेलन भी किया सी, जिथे उन्होंने प्रमुख NRIs नूं बुलाया सी। प्रमुख NRIs जिहड़े इत्थे आके उन्होंने उस प्रोग्राम च हिस्सा लिया, स्टेज पर बोले भी। इस तरह का जलसा उस तो अगले साल भी किया गया। पिछले साल NRI सम्मेलन तो नहीं होए, पर NRIs वास्ते संगत दर्शन का प्रबंध किया गया। इन्हां संगत दर्शनों च मुख्यमंत्री प्रकाश सिंह बादल ने खुद बाहर वसदे पंजाबियों नाल पहुँच करन दी कोशिश की सी। इस तों इलावा पंजाब सरकार दावा कर दी आई है कि उसने NRIs वास्ते बहुत सहूलतां मुहैया कराईआं ने। NRI कचहरियां अते NRI पुलिस स्टेशन भी स्थापित कई थावां ते कीते आ, क्योंकि ये सब दे बावजूद पंजाब सरकार दी NRIs वल्लों सोशल मीडिया ते लगातार आलोचना हुंदी आई है। पंजाब सरकार अते खास करके उप मुख्यमंत्री सुखबीर सिंह बादल ने सोशल मीडिया ते भी अपने आप नूं बहुत ज़्यादा एक्टिव कर लिया। तुसीं वेख्या ही आ कि वह सोशल मीडिया ते हुण काफ़ी एक्टिव ने, क्योंकि चोणां हुण दा समां जिहड़ा वा सिर्फ 1.5 साल रह गया। अकाली दल ने बाहर वास्ते पंजाबियों नाल सीधा राबता कायम करन वास्ते हफ्ता कु पहलों कुछ मंत्री अते MLAs नूं कैनेडा अते अमेरिका भेजिया। एक होर टीम दिल्ली गुरुद्वारा प्रबंधक कमेटी दी भी अमेरिका गई सी। किसी भी थान ते उन्हां नूं कोई बहुता चंगा हुंगारा ते नहीं मिलिया। रिस्पोंस काफ़ी थावां ते जिथे विरोध मतलब दो थावां ते बहुत ज़्यादा विरोध होया, पर बाकी थावां ते भी रिस्पोंस जिहड़ा सी ओह मट्ठा जिहा ही सीगा। पर मैं जिवें दस्सिया कि दो थावां ते बहुत विरोध का उन्होंने सामना करना पिया। 3 दिन पहलों टोरंटो च अकालियां वालों आयोजित फंक्शन च उतों के कुछ लोगों ने उस फंक्शन नूं वर्चुअली टेकओवर ही कर लिया। अकाली लीडरों के आने तो पहलों उत्थे कुछ सज्जनों ने पंजाब के हालातों बारे बाकियों नूं जाणू करवाया। उत्थे दस्या कि किवें पाणियां दे ते कुछ होर हक्कां नूं पंजाबियों तो अते खास करके सिखां तो खोया जा रहा है, वांझा किया जा रहा है। एक बुलाड़े ने यह भी दस्या कि किवें उस नाल पुलिस वालों इत्थे धक्का किया गया सी। अते इस सब कुछ इसलिए कि वह आम आदमी पार्टी का समर्थक सी, उस बुलाड़े ने उस गैदरिंग नूं दस्या। इस मीटिंग च अकाली लीडर आ ही नहीं सके अते पुलिस नूं दखल देना पिया, अते जिहड़े ऑर्गेनाइजर सी उन्होंने अनाउंस करता कि मीटिंग जिहड़ी आ वह ओवर आ, वह कैंसल आ। इस तों वध विरोध होया न्यूयॉर्क च, जिथे न्यूयॉर्क जिथे अकाली लीडर ते पथराव होया अते एक बंदे ने इन लीडरों उत्ते जुत्ता भी सुटिया। उत्थे भी पुलिस आ गई अते मीटिंग जिहड़ी आ वो एक तरीके नाल कैंसल जी ही हो गई। इस सब तो बाद अकाली लीडर बाकी मीटिंगां उपर मुड़ विचार कर रहे हैं। यह शायद सब इस करके होया क्योंकि बाहर वसदे लोग हुण काफ़ी हद तक जागरूक हो गए हैं अते वो पंजाब दीआं नीतियां उत्ते हुण वो सवाल पुछदे ने जिन्हां दा कोई बहुता इन्हां लीडरां कोल जवाब नहीं। लोकां च इन्ना गुस्सा है कि वह इन्हां नूं सुनना भी नहीं चाहते, पर फिर भी कुछ लोगों की यह भी फीलिंग है कि इन्हां लीडरां नूं सुनना जरूर चाहिए सी, उन्हां नूं ना सुनना लोकतंत्र दीआं परंपरावां दे खिलाफ है। असी तुहाडे विचार भी जानना चाहांगे कि इस तरह इन्हां मीटिंग्स नूं भंग या डिसरप्ट करना चाहिए सी
ਕੀ ਇਹਨਾਂ ਲੀਡਰਾਂ ਨੂੰ ਸੁਣਨਾ ਨਹੀਂ ਚਾਹੀਦਾ ਸੀ? ਇਹਦੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਕੁਝ ਸੱਜਣ ਸਾਡੇ ਨਾਲ ਆਲਰੇਡੀ ਜੁੜ ਗਏ ਆ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੂਬੇਦਾਰ ਹਮੇਲ ਸਿੰਘ ਜੁਬਾ ਸਿਟੀ ਤੋਂ। ਹਾਂਜੀ ਹਾਂਜੀ, ਸੂਬੇਦਾਰ ਸਾਹਿਬ ਦੱਸੋ ਤੁਹਾਡਾ ਕੀ ਵਿਚਾਰ ਆ। ਬਸ ਜੀ, ਮੇਰਾ ਵਿਚਾਰ ਤਾਂ ਇਹ ਹੈ ਕਿ ਜੇ ਕੁਛ ਅੱਜ ਸਕਰੀਨ ਦੇ ਉੱਤੇ ਤੁਹਾਡੇ ਪ੍ਰੋਗਰਾਮ ਤੇ ਆ ਰਿਹਾ ਤੇ ਕਿ ਦੱਸਣ ਦੀ ਤਾਂ ਕੋਈ ਲੋੜ ਹੀ ਨਹੀਂ ਰਹਿ ਗਈ ਜੀ, ਕਿਉਂਕਿ ਜੋ ਕੁਛ ਇੱਥੇ ਇਹਨਾਂ ਨਾਲ ਹੋਇਆ ਜੀ, ਇਹਦੇ ਤੋਂ ਪਾਰਟੀਆਂ ਨੂੰ ਵੀ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਪਊਗੀ ਕਿ ਅੱਜ ਅਗਰ ਇਹਨਾਂ ਨਾਲ ਇਹ ਕੁਛ ਹੁੰਦਾ ਤੇ ਸਾਡੇ ਨਾਲ ਵੀ ਇਹੋ ਕੁਛ ਹੋਊਗਾ। ਤੇ ਜੇ ਚੰਗੇ ਕੰਮ ਕਰਦੇ ਤਾਂ ਲੋਕ ਇਹਨਾਂ ਨੂੰ ਜ਼ਰੂਰ ਹੱਥੀ ਚੁੱਕਦੇ। ਸੁਨੀਤਾ ਜੀ, ਤੁਸੀਂ ਕਿਹਾ ਵੀ ਬਾਕੀਆਂ ਨਾਲ ਵੀ ਹੋ ਸਕਦਾ ਵਾ, ਕਿਉਂਕਿ ਅਗਲੇ ਮਹੀਨੇ ਮੇਰੇ ਖਿਆਲ ਕਾਂਗਰਸ ਦੇ ਨੇਤਾ ਕੈਪਟਨ ਅਮਰਿੰਦਰ ਸਿੰਘ ਉੱਥੇ ਆਉਣ ਵਾਲੇ ਆ। ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ? ਬਿਲਕੁਲ ਕਰਨਗੇ ਜੀ, ਕਿਉਂਕਿ ਇਹ ਸਾਰੇ ਜਿਹੜੇ ਆ ਨਾ ਇਹ ਦੁੱਧ ਧੋਤੇ ਨਹੀਂ ਹੈਗੇ। ਓਕੇ, ਤੇ ਇਹ ਸਾਰੇ ਇੱਕੋ ਚੱਟੇ ਵੱਟੇ ਆ। ਇੱਕ ਵਾਰੀ ਉਹ ਲੁੱਟਦੇ, ਇੱਕ ਵਾਰੀ ਇਹ ਲੁੱਟਦੇ ਆ। ਤੇ ਬਾਕੀ ਮੈਂ ਤੁਹਾਡੇ ਨਾਲ ਇਲੈਕਸ਼ਨ ਦੀ ਗੱਲ ਕਰਨੀ ਚਾਹੁੰਦਾ ਜੀ। ਹੁਣ ਇੱਥੇ ਵੀ ਪ੍ਰੈਜੀਡੈਂਟ ਦੀ ਇਲੈਕਸ਼ਨ ਆ ਰਹੀ ਆ। ਮੈਂ ਇੱਕ ਪ੍ਰੋਗਰਾਮ ਦੇਖ ਰਿਹਾ ਸੀ, ਉਹਦੇ ਵਿੱਚ ਦੋ ਕੈਂਡੀਡੇਟ ਇਹਦੇ ਤੋਂ ਰਿਪਬਲਿਕ ਦੇ ਖੜੇ ਆ। ਇੱਕ ਹੈਗਾ ਡੋਨਾਲਡ ਟਰੰਪ ਔਰ ਦੂਸਰਾ ਹੈਗਾ ਜੌਨ ਮੈਕੇਨ, ਬੜੇ ਇੰਪੋਰਟੈਂਟ ਬੰਦੇ ਆ ਅਮਰੀਕਾ ਦੇ, ਇੱਕੋ ਹੀ ਪਾਰਟੀ ਦੇ ਆ ਜੀ। ਇੱਥੇ ਜਿਹੜੀ ਇਲੈਕਸ਼ਨ ਹੁੰਦੀ ਆ ਉਹ ਪਹਿਲਾਂ ਪਾਰਟੀ ਵਾਈਜ਼ ਹੁੰਦੀ ਆ, ਪਾਰਟੀ ਆਪਣੇ ਕੈਂਡੀਡੇਟ ਚੁਣਦੀ ਆ, ਫਿਰ ਉਹਨਾਂ ਦੀ ਡਿਬੇਟ ਹੁੰਦੀ ਆ, ਜਿਹੜਾ ਉਹਨਾਂ ਚੋਂ ਫਾਈਨਲ ਕਰਦਾ ਫਿਰ ਉਹਨੂੰ ਦੂਜੀ ਪਾਰਟੀ ਨਾਲ ਇਲੈਕਸ਼ਨ ਲੜਾਉਂਦੇ ਆ ਜੀ। ਫਿਰ ਜਾ ਕੇ ਉਹ ਟੌਪ ਦੀ ਜਿਹੜੀ ਸੀਟ ਹੁੰਦੀ ਆ ਉਹਦੇ ਤੇ ਬਰਾਜਮੈਨ ਹੁੰਦਾ ਆ ਜੀ। ਇਹ ਨੀ ਹੈਗਾ ਕਿ 46 ਸੀਟਾਂ ਵਾਲਾ ਮੰਤਰੀ ਤੇ 1.5 ਲੱਖ ਵਾਲਾ ਜਿਹੜਾ ਸੰਤਰੀ ਵੀ ਨੀ। ਤੇ ਇਸ ਕਰਕੇ ਉਹ ਜਿਹੜਾ ਰੋਡਾਲਡ ਹੈ ਨਾ, ਉਹਨੇ ਆਪਣੇ ਪ੍ਰੋਗਰਾਮ ਚ ਕਿਹਾ ਕਿ ਜਿਹੜਾ ਜੌਨ ਮੈਕੇਨ ਹੈ ਇਹਨੇ ਕੋਰੀਆ ਦੇ ਵਿੱਚ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ, ਜਦਕਿ ਇਹਨੇ ਸਹੁੰ ਖਾਧੀ ਕਿ ਮੈਂ ਆਪਣੇ ਦੇਸ਼ ਵਾਸਤੇ ਜਾਨ ਦਊਂਗਾ। ਜਿਹੜਾ ਕਹਿੰਦਾ ਆਪਣੀ ਜਾਨ ਬਚਾਉਣ ਵਾਸਤੇ ਆਪਣੇ ਮੁਲਕ ਨੂੰ ਦੀ ਖਾਤਰ ਲੜਿਆ ਨੀ, ਮਰਿਆ ਨੀ, ਉਹ ਆਪਣੀ ਜਾਨ ਨੂੰ ਵਾਧੂ ਸਮਝਦਾ, ਉਹ ਦੇਸ਼ ਦਾ ਕੀ ਭਲਾ ਕਰੂਗਾ। ਉਹਦਾ ਵਿਰੋਧ ਵੀ ਬਹੁਤ ਹੋ ਰਿਹਾ ਪਰ ਉਹ ਮੰਨਣ ਨੂੰ ਤਿਆਰ ਨੀ। ਉਹ ਕਹਿੰਦਾ ਜੇ ਮੈਂ ਝੂਠ ਕਿਹਾ ਤਾਂ ਮੈਨੂੰ ਦੱਸੋ। ਇਹ ਜਾਣੀ ਇਹ ਇੱਥੇ ਦੀ ਬਹੁਤ ਜ਼ਿਆਦਾ ਪਾਰਦਰਸ਼ੀ ਤਰੀਕੇ ਨਾਲ ਉੱਥੇ ਕੈਂਪੇਨਿੰਗ ਹੁੰਦੀ ਹੈ, ਤੁਹਾਡਾ ਇਹ ਕਹਿਣ ਦਾ ਮਤਲਬ ਹੈ? ਹਾਂਜੀ ਹਾਂਜੀ, ਬਿਲਕੁਲ ਠੀਕ ਹੈ। ਸੁਖਵਿੰਦਰ ਸਾਹਿਬ ਬਹੁਤ ਬਹੁਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਜਿਹੜਾ ਅੱਜ ਦਾ ਮਸਲਾ ਵਾ ਅਕਾਲੀਜ਼ ਦਾ ਨਾਰਥ ਅਮਰੀਕਨ ਟੂਰ, ਇਹਦੇ 'ਤੇ ਕੀ ਉਹਨਾਂ ਦਾ ਦ੍ਰਿਸ਼ਟੀਕੋਣ ਹੈ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਝੂਠੀ ਬੋਲਦਾ ਜੀ, ਬਸਲੀ ਜੀ। ਹਾਂਜੀ ਹਾਂਜੀ ਝੂਠੀ ਜੀ, ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਦੇਖੋ ਜੀ, ਗੱਲ ਸੀ, ਪਹਿਲੀ ਤਾਂ ਗੱਲ ਇਹ ਵੀ ਜੋ ਇਹਨਾਂ ਨਾਲ ਹੋਇਆ ਜ਼ਰੂਰ ਤੋਂ ਮਾੜਾ ਹੋਇਆ ਸੰਧੂ ਸਾਹਿਬ ਜੀ, ਜੋ ਇਹਨਾਂ ਦੀ ਦੁਰਦਸ਼ਾ ਹੋਈ, ਮੇਰਾ ਖਿਆਲ ਦੁਬਾਰਾ ਇਹ ਨਾ ਹੌਸਲਾ ਨਹੀਂ ਕਰਨਗੇ ਬਾਹਰਲੇ ਮੁਲਕਾਂ ਚ। ਕਾਰਨ ਵੱਡਾ ਇਹੋ ਆ, ਲੋਕੀ ਸਮਝਦੇ ਆ ਅੱਜ ਕੱਲ ਵੀ ਉੱਥੇ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਿਹਾ ਪੰਜਾਬ ਨੂੰ, ਪੰਜਾਬੀਅਤ ਨੂੰ ਤਾਂ ਸਿੱਖੀ ਕੌਮ ਨੂੰ ਜੀ। ਹਾਂਜੀ, ਇਹਨਾਂ ਉਹਦੀ ਬਿਹਤਰੀ ਵਾਸਤੇ ਕੁਛ ਵੀ ਨੀ ਕੀਤਾ, ਸਿਰਫ ਕੱਲਾ ਮੈਂ ਇਹਨਾਂ ਨੂੰ ਨੀ ਕਹਿੰਦਾ ਫਿਰ ਕਾਂਗਰਸ ਹੀ ਹੈ, ਇਹਨਾਂ ਨੇ ਸਿਰਫ ਆਪਣੇ ਬੈਂਕ ਬੈਲੈਂਸ ਬੁਲਾਉਣ ਦੀ ਕੋਸ਼ਿਸ਼ ਕੀਤੀ ਆ, ਆਪਣੇ ਕਾਰੋਬਾਰ ਵਧਾਉਣ ਦੀ ਕੋਸ਼ਿਸ਼ ਕੀਤੀ ਆ। ਆਮ ਲੋਕੀ ਦੁਖੀ ਆ, ਹਰ ਇੱਕ ਪਾਸੋਂ ਗਲਤ ਕੰਮ ਹੋ ਰਿਹਾ, ਲੋਕਾਂ ਨੂੰ ਬਹੁਤ ਗੁੱਸਾ ਆਇਆ ਵੀ ਕੀ ਹੋ ਰਿਹਾ ਸਾਡੇ ਪੰਜਾਬ ਚ, ਕਿਉਂਕਿ ਸਾਨੂੰ ਬਾਹਰ ਅਸੀਂ ਲੋਕੀ ਰਹਿੰਦੇ ਆ, ਸਾਨੂੰ ਉਸ ਪੰਜਾਬ ਨਾਲ ਪਿਆਰ ਹੈ, ਖੇਤ ਹੈ, ਸਿਰਫ ਆ ਗੁੱਸਾ ਕੱਢਦੇ ਪਏ ਆ, ਇਹਨੂੰ ਦੱਸਦੇ ਪਏ ਵੀ ਕੁਛ ਕਰੋ ਉੱਥੇ ਤੁਸੀਂ ਪੰਜਾਬ, ਸਿਰਫ ਆਪਣਾ ਨਾ ਕਰੋ, ਲੋਕਾਂ ਦਾ ਕਰੋ, ਤੁਸੀਂ ਲੋਕਾਂ ਦੀ ਸੇਵਾ ਵਾਸਤੇ ਆਉਂਦੇ ਆ, ਤੁਸੀਂ ਤਾਂ ਸੇਵਾ ਆਪਣੀ ਕਰ ਲੱਭਣੇ ਆ, ਬਿਹਤਰੀ ਹੋਵੇ। ਲੇਕਿਨ ਤੁਹਾਨੂੰ ਨਹੀਂ ਸੀ ਚਾਹੀਦਾ ਕਿ ਇਹਨਾਂ ਲੋਕਾਂ ਨੂੰ ਸੁਣਨਾ ਚਾਹੀਦਾ ਸੀਗਾ, ਇਹਨਾਂ ਦੇ ਫੰਕਸ਼ਨਸ ਆਪਾਂ ਨੂੰ ਡਿਸਰਪਟ ਨਹੀਂ ਕਰਨੇ ਚਾਹੀਦੇ ਸੀ? ਕਾਲ ਸ਼ਾਇਦ ਡਿਸਕਨੈਕਟ ਹੋ ਗਈ, ਮੇਰਾ ਖਿਆਲ ਹੋ ਸਕਦਾ ਦੁਬਾਰਾ ਕਾਲ ਉਹ ਕਰਨ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਉਹਨਾਂ ਦਾ ਵਿਊ ਪੁਆਇੰਟ ਸੁਣਦੇ ਆ ਕੀ ਹੈ। ਹੈਲੋ ਜੀ, ਤੁਹਾਡੇ ਮੈਂ ਹੈਲੋ ਹਾਂਜੀ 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 ਭਾਈ ਸਾਹਿਬ, ਤੁਸੀਂ ਔਨ ਏਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਹਾਂਜੀ ਹਾਂਜੀ, ਸੰਧੂ ਸਾਹਿਬ। ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਜੀ ਬੋਲ ਰਹੇ ਤੁਸੀਂ? ਮੈਂ ਜੀ ਵਿਚਿੱਤਰ ਸਿੰਘ ਬੋਲਦਾ ਜੀ। ਹਾਂਜੀ ਵਿਚਿੱਤਰ ਸਿੰਘ ਜੀ, ਤੁਸੀਂ ਔਨ ਏਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਹਾਂਜੀ ਸੰਧੂ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਜੋ ਕੁਛ ਇਹਨਾਂ ਦੇ ਨਾਲ ਅਕਾਲੀ ਪਾਰਟੀ ਨਾਲ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ ਹੋਇਆ, ਉਹ ਹਜੇ ਇਹਨਾਂ ਦੇ ਨਾਲ ਜੋ ਕੁਛ ਹੋਣਾ ਚਾਹੀਦਾ ਸੀਗਾ ਉਹਦੇ ਤੋਂ ਬਹੁਤ ਘੱਟ ਹੋਇਆ। ਓਕੇ,
ਕਿਉਂਕਿ ਮੈਂ ਕੱਲ ਟੀਵੀ ਤੇ ਦੇਖ ਰਿਹਾ ਸੀਗਾ ਜੀ ਕਿ ਬਾਰਡਰ ਏਰੀਏ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਾਇਦ ਇੱਕ ਰਾਵੀ ਦਰਿਆ ਦੇ ਪਰਲੇ ਪਾਸੇ ਲੋਕਾਂ ਦੀ ਜ਼ਮੀਨ ਆ, ਪਿੰਡ ਉਹਨਾਂ ਦੇ ਉਰਲੇ ਪਾਸੇ ਆ ਜੀ, ਉਹਨਾਂ ਨੂੰ ਬੇੜੀਆਂ ਥਾਣੀ ਜਾਣਾ ਪੈਂਦਾ ਜਾਂ ਬੇੜੀਆਂ ਥਾਣੇ ਵੀ ਨਹੀਂ, ਉਹ ਟਰੈਕਟਰ ਵੀ ਦਿਖਾਲਦੇ ਸੀਗੇ। ਦੂਸਰੇ ਪਾਸੇ ਸੁਖਵੀਰ ਬਾਦਲ ਮਾਲਵੇ ਦੇ ਵਿੱਚ ਅੱਜ ਇੱਕ ਇੱਕ ਸੀਟ ਨੂੰ 50-50 ਕਰੋੜ ਰੁਪਇਆ ਦੇ ਰਿਹਾ ਜੀ। ਇਹਨਾਂ ਨੂੰ ਅਕਾਲੀਆਂ ਨੂੰ ਦੀਦਾ ਨੀ ਕਿ ਉੱਥੇ ਇੱਕ ਪੁਲ ਬਣਾ ਦਈਏ, ਸਾਡੀਆਂ ਉੱਥੇ ਧੀਆਂ ਵੀ ਹੜਦੀਆਂ ਹੋਣਗੀਆਂ ਜੀ, ਸਾਡੀਆਂ ਮਾਵਾਂ ਹੜਦੀਆਂ ਹੋਣਗੀਆਂ, ਸਾਡੇ ਭਰਾ ਹੜਦੇ ਹੋਣਗੇ। ਮੈਨੂੰ ਇੱਥੇ ਬੈਠੇ ਨੂੰ ਚਿੰਤਾ ਇਸ ਗੱਲ ਦੀ ਭਈ ਉੱਥੇ ਪੁਲ ਬਣ ਸਕਦਾ ਆ, ਜਿਹੜਾ ਇਹਨਾਂ ਨੇ ਮਾਲਵੇ 'ਚ ਸਾਰੀਆਂ ਸੀਟਾਂ 'ਚ 50-50 ਕਰੋੜ ਰੁਪਇਆ ਦੇਣਾ, ਉੱਥੇ ਇੱਕ ਪੁਲ ਬਣਾ ਦੇਣ। ਦੂਜੀ ਗੱਲ ਇੱਕ ਮੇਰੀ ਹੋਰ ਹੈਗੀ ਆ ਜੀ, ਜੀ ਮੇਰੀ ਗੱਲ ਇਹ ਹੈ ਕਿ ਸਾਡੇ ਪਿੰਡ ਨੂੰ 1 ਲੱਖ ਰੁਪਇਆ ਗ੍ਰਾਂਟ ਆਈ ਆ ਜੀ। ਅੱਛਾ, ਕਿਹੜਾ ਪਿੰਡ ਹੈ ਤੁਹਾਡਾ? ਮੇਰਾ ਪਿੰਡ ਬੀਰੋ ਵਾਲੇ ਆ ਜੀ, ਨਵਾਂ ਸ਼ਹਿਰ ਜ਼ਿਲ੍ਹੇ 'ਚ। ਓਕੇ, ਉਹ ਸਾਡੇ ਪਿੰਡ ਦਾ ਸਰਪੰਚ ਉਹ ਗ੍ਰਾਂਟ ਨੀ ਚੱਕਦਾ ਹੈਗਾ, ਇਹਨਾਂ ਦੇ ਜਿਹੜੇ ਨਾ ਹੈਗੇ ਆ ਜਿਹੜੇ ਇੰਪਲਾਈ ਰੱਖ ਲਓ ਜਾਂ ਪ੍ਰਸ਼ਾਸਨ ਵਾਲੇ ਰੱਖ ਲਓ, ਉਹ ਕਹਿੰਦੇ ਆ ਵੀ 1 ਲੱਖ ਵਿੱਚੋਂ 85,000 ਰੁਪਇਆ ਲੈ ਜਾਓ ਤੇ 15 ਸਾਨੂੰ ਛੱਡ ਦਓ। ਅੱਛਾ, ਹੁਣ ਸਰਪੰਚ ਕਹਿੰਦਾ ਵੀ ਮੈਂ 15 ਕਿੱਥੋਂ ਪੂਰਾ ਕਰਨਾ, ਇਹ ਮੂੰਹ ਬੋਲਦੀ ਤਸਵੀਰ ਆ ਜੀ। ਬਿਲਕੁਲ ਠੀਕ ਹੈ ਬਜਿੱਤਰ ਸਿੰਘ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਡਿਵੈਲਪਮੈਂਟ ਜਿਹੜੀ ਆ ਅਨਈਵਨ ਡਿਵੈਲਪਮੈਂਟ ਹੈ, ਬਰਾਬਰ ਦੀ ਡਿਵੈਲਪਮੈਂਟ ਨਹੀਂ ਹੈ। ਕੁਝ ਲੋਕ ਜਿਹੜੇ ਕੁਝ ਇਲਾਕੇ ਜਿਹੜੇ ਆ ਬਹੁਤ ਜ਼ਿਆਦਾ ਪਿਛੜੇ ਆ, ਲੇਕਿਨ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਤੁਸੀਂ ਆ 50 ਕਰੋੜ ਦੀ ਗੱਲ ਕੀਤੀ ਆ ਹਲਕਿਆਂ ਵਾਸਤੇ, ਉਹ ਸ਼ਾਇਦ ਸਾਰੇ ਹੀ 117 ਹਲਕਿਆਂ ਨੂੰ, ਸੁਖਬੀਰ ਸਿੰਘ ਬਾਦਲ ਨੇ ਕਿਹਾ ਵਾ ਵੀ ਸਾਰੇ ਹਲਕਿਆਂ ਨੂੰ ਪੈਸਾ ਦਿੱਤਾ, ਸ਼ਾਇਦ 50 ਕਰੋੜ ਹੈ ਜਾਂ 25 ਕਰੋੜ ਹੈ, ਮੈਨੂੰ ਐਗਜੈਕਟਲੀ ਫਿਗਰ ਨਹੀਂ ਯਾਦ। ਉਹ ਸਿਰਫ ਮਾਲਵੇ ਦੇ ਪਿੰਡਾਂ ਹਲਕਿਆਂ ਵਾਸਤੇ ਨਹੀਂ, ਸਾਰੇ ਇਲਾਕਿਆਂ ਵਾਸਤੇ ਆ। ਸੋ ਇਹ ਤੁਹਾਡੇ ਵੇਲੇ ਜਿਹੜੇ ਉਸ ਗੁਰਦਾਸਪੁਰ ਦਾ ਇਲਾਕੇ ਦੀ ਜਿਹੜੀ ਗੱਲ ਤੁਸੀਂ ਦੱਸ ਰਹੇ ਜੇ, ਸ਼ਾਇਦ ਉੱਥੋਂ ਵਾਸਤੇ ਵੀ ਹੋਊਗਾ। ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਕੁਝ ਇਲਾਕਿਆਂ ਦੇ ਵਿੱਚ ਹਾਲੀ ਬਹੁਤ ਜ਼ਿਆਦਾ ਵਿਕਾਸ ਹੋਣ ਦੀ ਲੋੜ ਹੈ। ਵਿਕਾਸ ਤਾਂ ਕੀ, ਉੱਥੇ ਬੇਸਿਕ ਫੈਸਿਲਿਟੀਜ਼ ਹੀ ਹੈ ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਉੱਥੇ ਪੁਲ ਦੇ ਅਕਰੋਸ ਉੱਥੇ ਪੁਲ ਹੀ ਹੈ ਨਹੀਂ ਆ, ਔਰ ਲੋਕਾਂ ਨੂੰ ਟਰੈਕਟਰ ਵੀ ਜਿਹੜੇ ਆ ਉਹ ਵੀ ਬੇੜੀਆਂ ਦੇ ਵਿੱਚ ਲੱਦ ਕੇ ਦੂਜੇ ਪਾਸੇ ਲੈ ਕੇ ਜਾਂਦੇ ਆ। ਇਹੋ ਹੀ ਹਾਲਾਤ ਫਿਰੋਜ਼ਪੁਰ ਦੇ ਕੁਝ ਇਲਾਕਿਆਂ ਦੇ ਵਿੱਚ ਵੀ, ਫਾਜ਼ਿਲਕਾ ਦੇ ਕੁਝ ਇਲਾਕਿਆਂ 'ਚ ਵੀ ਹੈ। ਇਹ ਬੜੀ ਅਫਸੋਸ ਦੀ ਗੱਲ ਆ ਕਿ 67 ਸਾਲ ਆਜ਼ਾਦੀ ਤੋਂ ਬਾਅਦ ਵੀ ਇਹ ਕੁਝ ਉੱਥੇ ਹੋ ਰਿਹਾ ਵਾ। ਸੋ ਡੈਫੀਨੇਟਲੀ ਇਹਨਾਂ ਇਲਾਕਿਆਂ ਦੇ ਵਿੱਚ ਇਨਫੈਕਟ ਬੇਸਿਕ ਫੈਸਿਲਿਟੀਜ਼ ਪਹਿਲਾਂ ਦੇਣ ਦੀ ਲੋੜ ਹੈ ਅਤੇ ਫਿਰ ਵਿਕਾਸ ਕਰਨ ਦੀ ਲੋੜ ਆ। ਔਰ ਕਈ ਏਰੀਆਜ਼ ਦੇ ਵਿੱਚ ਜਿਵੇਂ ਬਾਦਲ ਸਾਹਿਬ ਦੀ ਆਪਣੀ ਕੌਂਸਟੀਚੁਐਂਸੀ ਆ, ਉੱਥੇ ਬਹੁਤ ਜ਼ਿਆਦਾ ਵਿਕਾਸ ਹੋਇਆ ਪਿਆ ਵਾ, ਬਹੁਤ ਜ਼ਿਆਦਾ ਪੈਸਾ ਇਹਨਾਂ 8-9 ਸਾਲਾਂ ਦੇ ਵਿੱਚ ਲੱਗਿਆ ਵਾ। ਬਾਕੀ ਗੱਲ ਕੀਤੀ ਤੁਸੀਂ ਭ੍ਰਿਸ਼ਟਾਚਾਰ ਦੀ, ਵਾਕਈ ਭ੍ਰਿਸ਼ਟਾਚਾਰ ਬਹੁਤ ਸੀਰੀਅਸ ਇਸ਼ੂ ਹੈ ਇੱਥੇ, ਔਰ ਜੇ 1 ਕਰੋੜ ਰੁਪਇਆ ਕਿਸੇ ਨੂੰ ਦਿੰਦੇ ਆ ਤਾਂ 15-20% ਜਿਹੜਾ ਵਾ ਉਹ ਆਪਣੀ ਜੇਬ ਦੇ ਵਿੱਚ ਲੋਕ ਪਾਉਣ ਦੀ ਕੋਸ਼ਿਸ਼ ਕਰਦੇ ਆ। ਇਹਨੂੰ ਸਾਨੂੰ ਚੈੱਕ ਕਰਨ ਦੀ ਲੋੜ ਆ। ਇਹ ਸਭ ਕੁਝ ਮੈਂ ਮੰਨਦਾ ਵਾਂ, ਪਰ ਲੇਕਿਨ ਮੈਂ ਫਿਰ ਵੀ ਇੱਥੇ ਕਹਿਣਾ ਚਾਹੁੰਦਾ ਵਾਂ ਵੀ ਤੁਹਾਨੂੰ ਨਹੀਂ ਲੱਗਦਾ, ਮੈਂ ਸਾਰੇ ਜਿਹੜੇ ਦਰਸ਼ਕ ਆ ਉਹਨਾਂ ਦਾ ਵਿਊ ਇਸ ਬਾਰੇ ਲੈਣਾ ਚਾਹੁੰਦਾ ਵਾਂ ਕਿ ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਥੇ ਅਕਾਲੀ ਲੀਡਰ ਆਏ ਸੀ ਤਾਂ ਉਹਨਾਂ ਨੂੰ ਬੋਲਣ ਦੇਣਾ ਚਾਹੀਦਾ ਸੀਗਾ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ, ਉਹਨਾਂ ਨੂੰ ਸਵਾਲ ਜਵਾਬ ਕਰਨਾ ਚਾਹੀਦਾ ਸੀਗਾ। ਸਵਾਲ ਜਵਾਬ ਉਹ ਨਹੀਂ ਦੇ ਸਕਦੇ, ਤੁਹਾਨੂੰ ਜਵਾਬ ਤੁਹਾਡੇ ਸਵਾਲਾਂ ਦਾ ਨਹੀਂ ਦੇ ਸਕਦੇ, ਤਾਂ ਠੀਕ ਹੈ ਤੁਸੀਂ ਆਪਣਾ ਮਨ ਬਣਾ ਲਓ। ਲੇਕਿਨ ਸ਼ਾਇਦ ਇਹ ਮੈਂ ਜਿਵੇਂ ਅੱਗੇ ਕਿਹਾ ਕਿ ਲੋਕਤੰਤਰ ਦੀ ਪਰੰਪਰਾਵਾਂ ਦੇ ਖਿਲਾਫ ਆ ਵੀ ਉਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਇਹਦੇ 'ਤੇ ਵੀ ਮੈਂ ਤੁਹਾਡੇ ਵਿਚਾਰ ਜਿਹੜੇ ਆ ਉਹ ਜ਼ਰੂਰ ਜਾਣਨੇ ਚਾਹੂੰਗਾ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਊ ਪੁਆਇੰਟ ਹੈ। ਹੈਲੋ, ਸਤਿ ਸ਼੍ਰੀ ਅਕਾਲ ਛੋਟੇ ਭਾਈ। ਸਤਿ ਸ਼੍ਰੀ ਅਕਾਲ ਜੀ, ਸੰਸਾਵਾ ਬਲ ਬੋਲਦਾ ਅਜੀਤ। ਹਾਂਜੀ ਹਾਂਜੀ ਅਜੀਤ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ? ਮਿਹਰਬਾਨੀ ਤੁਹਾਡੀ, ਮੈਂ ਇਹੋ ਹੀ ਕਹਿਣਾ ਜੀ, ਤੁਸੀਂ ਜਿਹੜੀ ਗੱਲ ਕਹੀ ਆ ਨਾ, ਸੁਣਨਾ ਜ਼ਰੂਰ ਚਾਹੀਦਾ ਉਹਨਾਂ ਨੂੰ ਜੀ। ਲੇਕਿਨ ਦੁੱਖ ਇਸ ਗੱਲ ਦਾ ਹੈਗਾ ਵੀ ਜੇ ਤੁਸੀਂ NIR ਦੀ ਸਭਾ ਦੀ ਗੱਲ ਕੀਤੀ ਆ ਨਾ, ਉਹਦੇ ਵਿੱਚ ਘੱਟੋ ਘੱਟ 2,500-3,000 ਬੰਦਾ ਜਾਂਦਾ ਹੈਗਾ ਹਰ ਵਾਰ ਉੱਥੇ ਜਾਣ ਵਾਸਤੇ ਜੀ। ਪਿਛਲੇ 2 ਸਾਲਾਂ ਵਿੱਚ ਸਿਰਫ ਉਹਨਾਂ ਬੰਦਿਆਂ ਨੂੰ ਹੀ ਅੰਦਰ ਸੱਦਿਆ ਗਿਆ, ਉਹਨਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਜਿਹਨਾਂ ਨੂੰ ਇੱਥੋਂ ਹੀ ਸਲਿੱਪਾਂ ਮਿਲੀਆਂ ਸੀਗੀਆਂ ਵੀ ਤੁਸੀਂ ਜਾਣਾ ਹੈ। ਓਕੇ, ਬਾਕੀ ਬੰਦੇ ਬਾਹਰ ਹੀ ਬੈਠ ਕੇ ਆ ਗਏ ਸੀਗੇ। ਹੁਣ ਜਿਹੜੇ ਬੰਦੇ ਇੱਥੋਂ ਪੈਸੇ ਖਰਚ ਕੇ ਜਾਂਦੇ ਆ, 1-1.5 ਲੱਖ ਨੀਅਰ ਦਾ ਖਰਚਦੇ ਹੈਗੇ ਆ, ਇੱਥੋਂ ਮੈਂਬਰਸ਼ਿਪ ਲੈਂਦੇ ਹੈਗੇ ਆ, ਸਾਰਾ ਉਹ ਕਰਦੇ ਆ, ਜੇ ਉਹਨਾਂ ਨੂੰ ਸਮਾਂ ਵੀ ਨਹੀਂ ਦੇਣਾ ਸਰਕਾਰ ਨੇ ਉੱਥੇ, ਇੱਥੇ ਆਈ ਸਰਕਾਰ ਨੂੰ ਕਿੱਦਾਂ ਸੁਣਨਗੇ, ਕਿਵੇਂ ਬਰਦਾਸ਼ਤ ਕਰਨਗੇ ਇੱਥੇ ਆਈ ਸਰਕਾਰ ਨੂੰ? ਇਸ ਕਰਕੇ ਸਰਕਾਰ ਨੂੰ ਆਹ ਵੀ ਸੁਧਰਨਾ ਚਾਹੀਦਾ ਹੈ। ਬਿਲਕੁਲ, ਮੈਂ ਮੰਨਦਾ ਅਜੀਤ ਸਿੰਘ ਜੀ, ਮੈਂ ਬਿਲਕੁਲ ਮੰਨਦਾ, ਲੋਕਾਂ ਦਾ ਗੁੱਸਾ ਕਾਫੀ ਆ, ਔਰ ਇੱਥੇ ਵੀ ਜਿਹੜੇ NRI ਫੰਕਸ਼ਨ ਹੋਏ ਬਿਲਕੁਲ ਤਮਾਸ਼ਾ ਸੀ ਉਹ। ਇਨਫੈਕਟ ਇੱਕ ਫੰਕਸ਼ਨ ਦੇ ਵਿੱਚ ਮੈਨੂੰ ਯਾਦ ਆ, ਮੀਡੀਆ ਵੀ ਇਹਨਾਂ ਨੇ ਨਹੀਂ ਆਉਣ ਦਿੱਤਾ, ਪਤਾ ਨਹੀਂ ਅੰਦਰ ਕੀ ਇੰਨੀ ਗੁਪਤ ਗੱਲ ਹੋਣੀ ਸੀ ਵੀ ਮੀਡੀਆ ਵੀ ਉੱਥੇ ਨਹੀਂ ਆਉਣ ਦਿੱਤਾ, ਔਰ ਇਨਫੈਕਟ ਫੰਕਸ਼ਨਸ ਦੇ ਵਿੱਚ ਬਹੁਤ ਵੇਸਟ ਆਫ ਟਾਈਮ ਸੀ,
ਵੀ ਕਿਸੇ ਨੂੰ ਕਦੀ ਕਿਸੇ ਨੂੰ ਹਾਰ ਪਵਾ ਦਿਓ, ਕਿਸੇ ਨੂੰ ਵੈਲਕਮ ਕਰ ਦਿਓ, ਵੈਲਕਮ ਸਪੀਚਾਂ ਸੀ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਸੀਗੀਆਂ। ਬੇਸਿਕ ਇਸ਼ੂਜ਼ ਨੂੰ ਮੇਰਾ ਖਿਆਲ ਆ, ਮੇਰਾ ਖਿਆਲ ਹੈ ਚਾਹੀਦਾ ਹੈ ਵਾ ਵੀ ਫੰਕਸ਼ਨ ਸ਼ੁਰੂ ਹੋਵੇ ਔਰ ਬੇਸਿਕਲੀ ਕਵੇ ਜੀ ਦੱਸੋ ਤੁਹਾਡੀਆਂ ਕੀ ਮੰਗਾਂ ਵਾ, ਜਿੰਨੇ ਆਪਣੀਆਂ ਮੰਗਾਂ ਰੱਖਣੀਆਂ ਵਾ ਉਹਨੂੰ ਇੱਕ ਘੰਟਾ ਲੱਗ ਜਾਵੇ, ਉਹਨੂੰ 6 ਘੰਟੇ ਲੱਗ ਜਾਣ ਉਹਦੀਆਂ ਮੰਗਾਂ ਸੁਣ ਕੇ, ਉਸ ਤੋਂ ਬਾਅਦ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਆਫਟਰ ਐਕਸ਼ਨ ਰਿਪੋਰਟ ਤੁਹਾਨੂੰ ਦੇਵਾਂਗੇ, ਅਸੀਂ ਆਹ ਕਰਨ ਜਾ ਰਹੇ ਹਾਂ। ਸੋ ਇੱਕ ਪਰਪਸਫੁੱਲ ਮੀਟਿੰਗ ਕਰਨੀ ਚਾਹੀਦੀ ਹੈ, ਨਾ ਕਿ ਇੱਕ ਫਰਮੈਲਿਟੀ ਔਰ ਇੱਕ ਤਮਾਸ਼ਾ ਜੋ ਇੱਥੇ ਲਗਾਤਾਰ ਹੁੰਦਾ ਆ ਰਿਹਾ। ਪਰ ਫਿਰ ਵੀ ਮੇਰੀ ਫੀਲਿੰਗ ਆ, ਗੁੱਸਾ ਮੈਨੂੰ ਪਤਾ ਵਾ ਬਹੁਤ ਲੋਕਾਂ ਦਾ ਹੈ, ਔਰ ਗੁੱਸਾ ਇਸ ਕਰਕੇ ਵੀ ਆ ਵੀ ਕਈ ਇਹੋ ਜਿਹੇ ਲੀਡਰ ਆ ਜਿਨ੍ਹਾਂ ਨੂੰ ਇਹਨਾਂ ਇਸ ਸਰਕਾਰ ਨੇ ਉੱਥੇ ਭੇਜਿਆ ਵਾ, ਜਿਹੜੇ ਉੱਥੇ ਲੋਕਾਂ ਨੂੰ ਸਮਝਦੇ ਨੇਗੇ। ਹੁਣ ਤੋਤਾ ਸਿੰਘ ਨੇ ਪਿੱਛੇ ਜਿਹੜੇ NRIs, ਉਹਨਾਂ ਨੂੰ ਤੁਸੀਂ NRIs ਦਾ ਮੰਤਰੀ ਬਣਾਇਆ ਵਾ, ਬਾਹਰ ਵਸਦੇ ਪੰਜਾਬੀਆਂ ਦੀਆਂ ਮੁਸ਼ਕਲਾਂ ਵਾਸਤੇ ਉਹਨਾਂ ਨੂੰ ਤੁਸੀਂ ਮੰਤਰੀ ਬਣਾਇਆ ਵਾ, ਔਰ ਉਹਨਾਂ ਨੇ ਇੱਕ ਸਟੇਟਮੈਂਟ ਦੇ ਦਿੱਤੀ ਵੀ ਇਹ ਜਿਹੜੇ ਲੋਕ ਫੇਸਬੁੱਕ ਵਾਲੇ ਆ ਤਾਂ ਵਿਹਲ ਲੜਿਆ। ਇਹ ਸਮਝਦੇ ਨੇਗੇ ਵੀ ਸ਼ਾਇਦ ਤੋਤਾ ਸਿੰਘ ਜਿਸ ਉਮਰ 'ਚ ਉਹ ਹੈਗੇ ਆ, ਉਹਨਾਂ ਨੂੰ ਸ਼ਾਇਦ ਸੋਸ਼ਲ ਮੀਡੀਆ ਦੀ, ਫੇਸਬੁੱਕ ਦੀ, ਟਵਿੱਟਰ ਦੀ, ਯੂਟਿਊਬ ਦੀ ਸ਼ਾਇਦ ਸਮਝ ਨਹੀਂ ਹੈ। ਪਰ ਲੋਕਤੰਤਰ ਹੁਣ ਬਦਲ ਰਿਹਾ ਵਾ, ਦਿਨੋਂ ਦਿਨ ਲੋਕਤੰਤਰ ਬਦਲ ਰਿਹਾ ਵਾ, ਸੋ ਇੱਥੇ ਤੁਸੀਂ ਸੋਸ਼ਲ ਮੀਡੀਆ ਨੂੰ ਵਾਂਝਾ ਨਹੀਂ ਕਰ ਸਕਦੇ। ਸੋ ਇਹੋ ਜਿਹੇ ਬੰਦੇ ਨੂੰ ਤੁਸੀਂ NRIs ਦਾ ਮੰਤਰੀ ਬਣਾਇਆ, ਫਿਰ ਇਹੋ ਜਿਹੇ ਬੰਦੇ ਨੂੰ ਤੁਸੀਂ ਉੱਥੇ ਭੇਜਦੇ ਜੇ, ਅਤੇ ਉੱਥੇ ਤਾਂ ਫਿਰ ਸੋਸ਼ਲ ਮੀਡੀਆ ਵਾਲੇ ਹੀ ਆ ਜਿਹਨੂੰ ਤੁਸੀਂ ਵਿਹਲੜ ਕਹਿੰਦੇ ਜੇ, ਉਹਨਾਂ ਲੋਕਾਂ ਨੇ ਤੁਹਾਨੂੰ ਕਿਹੋ ਜਿਹਾ ਸਵਾਗਤ ਕਰਨਾ ਵਾ, ਪਹਿਲੀ ਗੱਲ। ਦੂਸਰੀ ਗੱਲ, ਬੜਾ ਅਫਸੋਸ ਦੀ ਗੱਲ ਆ, ਪਤਾ ਨਹੀਂ ਤੁਹਾਡੇ 'ਚੋਂ ਕਿੰਨਿਆਂ ਨੂੰ ਪਤਾ ਵਾ ਕਿ ਕੱਲ੍ਹ ਜਿਹੜੇ ਸਿਕੰਦਰ ਸਿੰਘ ਮਲੂਕਾ ਵਾ, ਇੱਕ ਹੋਰ ਮੰਤਰੀ ਨੇ, ਉਹਨਾਂ ਨੇ ਕੱਲ੍ਹ ਜੋ ਉੱਥੇ ਹੋਇਆ ਟੋਰੋਂਟੋ ਦੇ ਵਿੱਚ, ਉਹ ਟੋਰੋਂਟੋ ਵਾਲੇ ਫੰਕਸ਼ਨ ਦੇ ਉੱਤੇ ਉਹਨਾਂ ਨੇ ਇੱਕ ਟਿੱਪਣੀ ਕੀਤੀ ਆ। ਉਹਨਾਂ ਨੇ ਕੈਨੇਡੀਅਨ ਪੁਲਿਸ ਦੀ ਨਿਖੇਧੀ ਕੀਤੀ ਆ, ਆਹ ਤਾਂ ਸ਼ਾਇਦ ਸ਼ਾਰਟ ਨਿਊਯਾਰਕ 'ਤੇ ਤੁਸੀਂ ਦੇਖ ਰਹੇ ਜੇ, ਜੋ ਟੋਰੋਂਟੋ 'ਚ ਆ ਉਸ ਫੰਕਸ਼ਨ ਦੀ ਉਹਨਾਂ ਨੇ ਨਿਖੇਧੀ ਕੀਤੀ ਆ। ਉਹਨਾਂ ਨੇ ਕਿਹਾ ਕੈਨੇਡੀਅਨ ਪੁਲਿਸ ਜਿਹੜੀ ਆ ਇਹ ਬੜੀ ਨਿਕੰਮੀ ਪੁਲਿਸ ਆ, ਇਹ ਵੇਖੋ 15-20 ਬੰਦੇ 25 ਬੰਦੇ ਨੂੰ ਇਹ ਸੰਭਾਲ ਹੀ ਨਹੀਂ ਸਕੀ। ਸੋ ਮੇਰਾ ਖਿਆਲ ਆ ਇਹ ਲੋਕ ਸਮਝਦੇ ਨਹੀਂ ਗੇ ਵੀ ਉੱਥੇ ਲੋਕਤੰਤਰ ਜਿਹੜਾ ਵਾ ਉਹ ਵੱਖਰਾ ਲੋਕਤੰਤਰ ਆ। ਜੇ ਤੁਸੀਂ ਹਿੰਸਕ ਕਾਰਵਾਈ 'ਚ ਹਿੱਸਾ ਲੈਂਦੇ ਜੇ ਤਾਂ ਤੁਹਾਨੂੰ ਪੁਲਿਸ ਰੋਕੂਗੀ, ਜੇ ਤੁਸੀਂ ਖੜ੍ਹੇ ਹੋ ਕੇ ਨਾਅਰੇ ਲਾਉਂਦੇ ਜੇ ਤਾਂ ਤੁਹਾਨੂੰ ਪੁਲਿਸ ਨਹੀਂ ਰੋਕੂਗੀ, ਜੇ ਤੁਸੀਂ ਇੱਕ ਫੰਕਸ਼ਨ ਦੇ ਵਿੱਚ ਪੀਸਫੁੱਲ ਤਰੀਕੇ ਨਾਲ ਆ ਕੇ ਆਪਣੀ ਗੱਲ ਕਹਿਣੀ ਚਾਹੁੰਦੇ ਤੁਹਾਨੂੰ ਪੁਲਿਸ ਨਹੀਂ ਰੋਕੂਗੀ, ਜੇ ਤੁਸੀਂ ਉਹ ਫੰਕਸ਼ਨ ਟੇਕਓਵਰ ਕਰ ਲਓਗੇ ਤਾਂ ਡੈਫੀਨੇਟਲੀ ਪੁਲਿਸ ਰੋਕੂਗੀ। ਔਰ ਉਹੀ ਉੱਥੇ ਟੋਰੋਂਟੋ ਦੇ ਵਿੱਚ ਹੋਇਆ, ਔਰਗਨਾਈਜ਼ਰਸ ਨੇ ਕਿਹਾ ਜੀ ਸਾਨੂੰ ਇਹ ਬੋਲਣ ਨਹੀਂ ਦੇ ਰਹੇ ਜਾਂ ਸਾਨੂੰ ਇਹ ਬੰਦੇ ਜਿਹੜੇ ਆ ਇਹਨਾਂ ਨੇ ਟੇਕਓਵਰ ਕਰ ਲਿਆ ਵਾ, ਅਤੇ ਉਹਨਾਂ ਨੇ ਫੰਕਸ਼ਨ ਆਪ ਪੁਲਿਸ ਨੇ ਆ ਕੇ ਕਿਹਾ ਜੀ ਤੁਸੀਂ ਅਨਾਊਂਸ ਕਰ ਦਿਓ ਵੀ ਫੰਕਸ਼ਨ ਨਹੀਂ ਹੋ ਸਕਦਾ। ਸੋ ਇਸ ਕਰਕੇ ਉੱਥੋਂ ਦੇ ਸਿਸਟਮ ਨੂੰ, ਉੱਥੋਂ ਦੇ ਲੋਕਤੰਤਰ ਨੂੰ ਤੁਹਾਨੂੰ ਸਮਝਣਾ ਪਊਗਾ। ਅਫਸੋਸ ਦੀ ਗੱਲ ਹੈ ਵੀ ਇਹ ਸੋਚਦੇ ਆ ਵੀ ਜਿਹੋ ਜਿਹਾ ਲੋਕਤੰਤਰ ਇੱਥੇ ਆ ਵੀ ਤੁਸੀਂ ਕਿਸੇ ਨੂੰ ਧੱਕੇ ਨਾਲ ਤੁਸੀਂ ਅੰਦਰ ਬੰਦ ਕਰ ਦਿਓ, ਜਾਂ ਤੁਸੀਂ ਕਿਸੇ ਦੀ ਗੱਲ ਨਾ ਸੁਣੋ, ਇਹ ਲੋਕਤੰਤਰ ਆ, ਜਾਂ ਇੱਥੇ ਕੋਈ ਚੈਨਲ ਚੱਲਣ ਦਿਓ ਨਹੀਂ ਚੱਲਣ ਦਿਓ, ਇਹ ਲੋਕਤੰਤਰ ਆ, ਇਹ ਉੱਥੇ ਲੋਕਤੰਤਰ ਨਹੀਂ ਹੈ। ਇਹ ਇੱਥੋਂ ਦੇ ਲੋਕਾਂ ਨੂੰ, ਅਕਾਲੀ ਲੀਡਰਾਂ ਨੂੰ ਇਹ ਚੀਜ਼ ਸਮਝਣੀ ਪਊਗੀ, ਔਰ ਜੇ ਨਹੀਂ ਸਮਝਣਗੇ ਤਾਂ ਸ਼ਾਇਦ ਇਸੇ ਤਰ੍ਹਾਂ ਦਾ ਵਿਰੋਧ ਉੱਥੇ ਲਗਾਤਾਰ ਵਿਰੋਧ ਜਿਹੜਾ ਵਾ ਉਹ ਹੁੰਦਾ ਰਿਹਾ ਵਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ ਹੈਲੋ, ਹਾਂਜੀ ਭਾਈ ਸਾਹਿਬ, ਤੁਸੀਂ ਪੈਚ ਜੇ ਔਨ ਏਅਰ ਜੇ, ਦੱਸੋ ਕੀ ਕਹਿਣਾ ਚਾਹੁੰਦੇ ਜੇ। ਸ਼ਾਇਦ ਹਾਂਜੀ ਹਾਂਜੀ, ਤੁਸੀਂ ਆਪਣੀ ਗੱਲ ਕਰੋ ਜੀ, ਤੁਸੀਂ ਔਨ ਏਅਰ ਜੇ। ਹਾਂਜੀ ਹਿੰਦੂ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਥੋੜ੍ਹੀ ਜਲਦੀ ਦੇ ਵਿੱਚ ਕਿਉਂਕਿ ਆਪਾਂ ਸਮਾਂ ਬੜਾ ਥੋੜ੍ਹਾ। ਹਾਂਜੀ ਉਹ ਜੇ ਨਾ ਗੇਸਟ ਹੋਏ ਆ ਤੇ ਤੁਹਾਨੂੰ ਪਤਾ ਵੀ ਉੱਥੇ ਜੋ ਹੋ ਰਿਹਾ, ਇਹ ਵਿਚਾਰੇ ਉੱਥੇ ਜੇ ਜਾਂਦੇ ਆ ਜੋ ਹਾਲਾਤ ਹੁੰਦੇ ਆ ਤਾਂ ਹੀ ਉਹ ਵਿਚਾਰੇ ਬੋਲਦੇ ਚੜ ਕੇ, ਨਾਲੇ ਜੋ ਆ ਇਹਨਾਂ ਦਾ ਬੜਾ ਵਧੀਆ ਆ, ਇਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ ਲੋਕਾਂ ਨੇ। ਥੈਂਕ ਯੂ ਸੋ ਮਚ। ਕੌਣ ਬੋਲ ਰਹੇ ਸੀ ਤੁਸੀਂ? ਮੈਂ ਘੁੰਮਣ ਬੋਲਦਾ ਵਰਜੀਨੀਆ ਤੋਂ। ਹਾਂਜੀ ਹਾਂਜੀ ਘੁੰਮਣ ਸਾਹਿਬ, ਤੁਹਾਡਾ ਖਿਆਲ ਹੈ ਕਿ ਜੋ ਹੋਇਆ ਵਧੀਆ ਹੋਇਆ, ਇਹੋ ਹੀ ਹੋਣਾ ਸੀ। ਖੈਰ ਇਸ ਮਸਲੇ ਤੇ ਦੇਖਦੇ ਹਾਂ ਬਾਕੀ ਲੋਕਾਂ ਦਾ, ਬਾਕੀ ਸੱਜਣਾਂ ਦਾ, ਬਾਕੀ ਦਰਸ਼ਕਾਂ ਦਾ ਕੀ ਨਜ਼ਰੀਆ। ਹੈਲੋ ਹੈਲੋ, ਹਾਂਜੀ ਹਾਂਜੀ, ਮੈਂ ਸਤਬੀਰ ਬੋਲ ਰਿਹਾ ਜੀ, ਬ੍ਰੈਂਪਟਨ ਕੈਨੇਡਾ ਤੋਂ। ਹਾਂਜੀ ਹਾਂਜੀ ਸਤਬੀਰ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ ਇਸ ਮਸਲੇ ਤੇ। ਹਾਂਜੀ ਮੈਂ ਤੁਹਾਡੇ ਕੁਐਸਚਨ ਤੇ ਆਉਣਾ, ਮੈਨੂੰ ਲੱਗਦਾ ਕਿ ਸੁਣ ਲੈਣਾ ਚਾਹੀਦਾ ਸੀ ਥੋੜਾ ਜਿਹਾ ਉਹਨਾਂ ਨੂੰ, ਸੁਣ ਲੈਣਾ ਚਾਹੀਦਾ ਸੀ ਕਿ ਹਾਂਜੀ, ਤੇ ਕਿਉਂਕਿ ਹੁਣ ਮੇਰਾ ਖਿਆਲ ਥੋੜੇ ਦਿਨਾਂ ਤੱਕ ਦੂਸਰੀ ਪਾਰਟੀ ਦੇ ਲੋਕ ਵੀ ਆ ਰਹੇ ਆ ਜੀ, ਤੇ ਜੇ ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਤੇ ਫਿਰ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਕਿ ਕਰਨਾ ਕੀ ਹੈ ਨਾ। ਤੁਹਾਡਾ ਖਿਆਲ ਆ, ਪਹਿਲੇ ਆਪਣੇ ਸੱਜਣ ਸੀਗੇ ਘੁੰਮਣ ਸਾਹਿਬ ਸੀਗੇ, ਉਹ ਸੋਚਦੇ ਸੀ ਜੋ ਹੋਇਆ ਬੜਾ ਵਧੀਆ ਹੋਇਆ, ਤੁਹਾਨੂੰ ਲੱਗਦਾ ਵਾ ਸਤਬੀਰ ਜੀ ਕਿ ਇਹਨਾਂ ਨੂੰ ਸੁਣ ਲੈਣਾ ਚਾਹੀਦਾ ਸੀ, ਗੱਲ ਜ਼ਰੂਰ ਸੁਣਨੀ ਚਾਹੀਦੀ ਆ, ਆਪਣੇ ਸਵਾਲ ਜਿਹੋ ਜਿਹੇ ਮਰਜ਼ੀ ਪੁੱਛੋ ਤੁਸੀਂ। ਇਨਫੈਕਟ ਹੁਣ ਬਾਕੀ ਸੱਜਣ ਵੀ ਆ ਰਹੇ ਆ ਬਾਕੀ ਪਾਰਟੀਆਂ ਦੇ, ਤੁਹਾਡਾ ਖਿਆਲ ਹੈ ਕਿ ਉਹਨਾਂ ਨੂੰ ਵੀ ਸੁਣ ਲੈਣਾ ਚਾਹੀਦਾ ਵਾ, ਕਿਉਂਕਿ ਇਹ ਲੋਕਤੰਤਰ ਦੀਆਂ ਪਰੰਪਰਾਵਾਂ ਵਾ, ਟ੍ਰੈਡੀਸ਼ਨਸ ਹੈ। ਜੇ ਅਸੀਂ ਡਾਈਸੈਂਟ ਅਸਹਿਮਤੀ ਨੂੰ ਐਕਸੈਪਟ ਨਹੀਂ ਕਰਦੇ ਤਾਂ ਫਿਰ ਉਹ ਲੋਕਤੰਤਰ ਨਹੀਂ, ਫਿਰ ਤਾਂ ਆਪਣੀ ਗੱਲ ਹੀ ਹੈ। ਜਿਵੇਂ ਇਹ ਇੱਥੇ ਆਪਣੀ ਗੱਲ ਕਰਦੇ ਆ, ਤੁਸੀਂ ਕੁਝ ਲੋਕ ਆਪਣੀ ਗੱਲ ਕਰੀ ਜਾਣ,
ਉਹ ਇਸੇ ਤਰ੍ਹਾਂ ਹੀ ਇਹ ਸਿਲਸਿਲਾ ਚੱਲਦਾ ਰਹੂਗਾ। ਮੈਂ ਹੋਰ ਵੀ ਕੁਝ ਪਹਿਲੂਆਂ ਬਾਰੇ ਇਸੇ ਤਰ੍ਹਾਂ ਹੀ ਹਾਲੀ ਗੱਲ ਕਰਨੀ ਆ, ਆਪਾਂ ਇਹ ਮਸਲਾ ਇਸੇ ਤਰ੍ਹਾਂ ਹੀ ਵਿਚਾਰਦੇ ਰਹਾਂਗੇ, ਪਰ ਹੁਣ ਬ੍ਰੇਕ ਦਾ ਸਮਾਂ ਹੋ ਗਿਆ। ਬ੍ਰੇਕ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹੀ ਇਹ ਆਪਾਂ ਵਿਚਾਰ ਵਟਾਂਦਰਾ ਜਿਹੜਾ ਵਾ ਇਹ ਕਰਨਾ ਵਾ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਅਕਾਲੀ ਲੀਡਰਾਂ ਵੱਲੋਂ ਨੌਰਥ ਅਮੈਰੀਕਨ ਦੌਰੇ ਦੀ। ਤੁਹਾਨੂੰ ਪਤਾ ਹੀ ਆ ਕਿ ਉੱਥੇ ਦੋ ਥਾਵਾਂ 'ਤੇ ਉਹਨਾਂ ਦਾ ਕਾਫੀ ਵਿਰੋਧ ਹੋਇਆ, ਇੱਕ ਪਹਿਲਾਂ ਟੋਰਾਂਟੋ 'ਚ ਅਤੇ ਬਾਅਦ ਦੇ ਵਿੱਚ ਨਿਊਯਾਰਕ ਦੇ ਵਿੱਚ। ਦੋਵੇਂ ਥਾਵਾਂ 'ਤੇ ਜਿਹੜੀ ਮੀਟਿੰਗ ਉਹਨਾਂ ਵੱਲੋਂ ਔਰਗਨਾਈਜ਼ ਕੀਤੀ ਗਈ ਸੀ ਉਹ ਮੀਟਿੰਗ ਭੰਗ ਕਰਨੀ ਪਈ, ਡਿਸਰਪਟ ਹੋ ਗਈ। ਇਹ ਕਿਉਂ ਹੋਇਆ, ਇਹਦੀ ਕੀ ਵਜ੍ਹਾ ਸੀ, ਕੀ ਇਹ ਹੋਣਾ ਚਾਹੀਦਾ ਸੀ, ਇਸ ਬਾਰੇ ਅਸੀਂ ਤੁਹਾਡੇ ਵਿਚਾਰ ਵੀ ਸਾਂਝੇ ਕਰ ਰਹੇ ਹਾਂ। ਕੁਝ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ ਹੈਲੋ ਭਾਈ ਸਾਹਿਬ, ਤੁਸੀਂ ਔਨ ਏਅਰ ਜੇ ਆਪਣੀ ਗੱਲ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੁਲਵੰਤ ਸਿੰਘ ਮੈਰੀਲੈਂਡ ਤੋਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਕੁਲਵੰਤ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ। ਵੇਖੋ ਜੀ, ਜਿਹੜਾ ਏਜੰਡਾ ਲੈ ਕੇ ਆਏ ਉਹ ਜਿਹੜਾ ਰੋਸ ਇਹਨਾਂ ਆਏ ਮੰਤਰੀਆਂ ਦਾ ਵਿਰੋਧ ਕੀਤਾ ਵਾ ਉਹ ਬਿਲਕੁਲ ਜਾਇਜ਼ ਆ। ਇਹਨਾਂ ਨੂੰ ਚਾਹੀਦਾ ਸੀ ਪਿੱਛੋਂ ਕੁਝ ਕਰਕੇ, ਇਹਨਾਂ ਲੋਕਾਂ ਲਈ ਆਉਂਦੇ, ਲੋਕਾਂ ਦੇ ਮਸਲੇ ਹੱਲ ਹੁੰਦੇ, ਇਹ ਆਪੇ ਵਿਰੋਧ ਨਾ ਕਰਦੇ। ਅਕਸਰ ਇਹ ਲੋਕ ਜਿਹੜੇ ਵਿਰੋਧ ਕਰਦੇ ਆ, ਜਾਂ ਇੱਥੇ ਹਰ ਵੇਲੇ ਹੀ ਆ ਚੈਨਲ 'ਤੇ ਤੁਹਾਡੇ ਨਾਲ, ਇਹ ਹਮੇਸ਼ਾ ਹੀ ਇਹਨਾਂ ਦੇ ਖਿਲਾਫ਼ ਗੱਲ ਕਰਦੇ ਆ। ਇਹ ਪੰਜਾਬ ਨਾਲ ਜੁੜੇ ਹੋਏ ਨੇ, ਇਹਨਾਂ ਦੇ ਮਸਲੇ ਨੇ। ਇਹ ਭਾਵੇਂ ਥਾਣੇ ਜਿੰਨੇ ਮਰਜ਼ੀ ਖੋਲ੍ਹਦੇ ਨੇ NRI, ਜਦੋਂ ਸਿਆਸੀ ਲੋਕ ਵਿੱਚ ਸਾਡੇ ਉੱਧਰ ਰਿਸ਼ਤੇਦਾਰਾਂ ਭੈਣ ਭਰਾਵਾਂ ਦਾ ਵਿਰੋਧ ਕਰਦੇ ਨੇ ਕਿਸੇ ਵੀ ਫੈਸਲੇ ਵਿੱਚ, ਅਤੇ ਇੱਥੋਂ ਆਣ ਕੇ ਕਿਹੜੇ ਹਾਰਾਂ ਦੀ ਉਮੀਦ ਕਰਦੇ ਨੇ। ਅਕਸਰ ਇਹ ਲੋਕ ਉਸ ਮਿੱਟੀ ਨਾਲ ਜੁੜੇ ਹੋਏ ਨੇ। ਮੈਂ ਪਿੱਛੇ ਵੀ ਤੁਹਾਡੇ ਨਾਲ ਟਾਕ ਤੋਂ ਗੱਲ ਕੀਤੀ ਸੀ ਵੀ ਚੰਦੂ ਮਾਜਰੇ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ ਸੀ ਮੇਰੇ ਲੈਣ ਦੇਣ ਬਾਰੇ। ਰਹਿ ਗਈ ਗੱਲ ਦੂਜੀ, ਭਾਈ ਇਹ ਲੋਕ ਪਹਿਲਾਂ ਆਣ ਕੇ ਅਤੇ ਜਿਹੜੀ ਇਹਨਾਂ ਹਾਲ 'ਚ ਮੀਟਿੰਗ ਰੱਖੀ ਹੁੰਦੀ ਆ ਕਿਤੇ ਵੀ, ਉੱਥੇ ਪਹਿਲਾਂ ਅੱਧਾ ਘੰਟਾ ਬਹਿ ਕੇ ਲੋਕਾਂ ਨੂੰ ਦੱਸਣ ਵੀ ਤੁਹਾਡੀਆਂ ਕੀ ਮੇਨ ਸ਼ਿਕਾਇਤਾਂ ਨੇ। ਉਹ ਸ਼ਿਕਾਇਤਾਂ ਤਾਂ ਕਰਨੀਆਂ ਹੁੰਦੀਆਂ ਪੰਜਾਂ ਸੱਤਾਂ ਲੋਕਾਂ ਨੇ ਇੰਨਿਆਂ 'ਚ, ਉਹ ਸ਼ਿਕਾਇਤਾਂ ਸੁਣਨ, ਸਟੇਜ 'ਤੇ ਜਾ ਕੇ ਡੋਰ ਟੂ ਡੋਰ ਉਹਨਾਂ ਦੇ ਨਿਪਟਾਰੇ ਲਈ ਕੀ ਕਰਾਂਗੇ, ਕੀ ਕਰ ਰਹੇ ਹਾਂ ਉਹਦੀ ਜਾਣਕਾਰੀ ਦੇਣ, ਤਾਂ ਕਿ ਲੋਕਾਂ ਦੇ ਮਨ ਜਿਹੜੇ ਨੇ ਉਹ ਠੰਡੇ ਹੋਣ, ਉਹ ਇਹਨਾਂ ਨੂੰ ਸੁਣਨ ਲਈ ਤਿਆਰ ਹੋਣ ਵੀ ਸਾਡੇ ਨਾਲ ਕੋਈ ਲਾਰਾ ਲੱਪਾ ਲਾਇਆ ਗਿਆ। ਉੱਥੇ ਜਿਹੜੇ ਇਹਨਾਂ ਇੰਚਾਰਜ ਬਣਾਏ ਆ ਉਹ ਤੇ ਉਹ ਵਹਿੰਦੇ ਨੇ ਉੱਧਰ ਦੀਆਂ ਵੋਟਾਂ ਵੱਲ ਨੂੰ, ਸਾਨੂੰ ਤਾਂ ਇੱਧਰ ਵਹਿੰਦੇ ਹੀ ਨੀ ਗਏ। ਇਹ ਕੀ ਲੈਣ ਆਏ ਨੇ, ਮੈਂ ਤੇਰੀ ਸਮਝ, ਇਹ ਤਾਂ ਭਾਸ਼ਣ ਦੇਣ ਆਏ ਨੇ ਸਿਰਫ ਤੇ ਸਿਰਫ। ਇਹ ਕੋਈ ਕਿਸੇ ਨੂੰ ਇਹ ਦੇ ਨਹੀਂ ਆਏ, ਜਾਂ ਲੋਕਾਂ ਦੀਆਂ ਗੱਲਾਂ ਸੁਣ ਨਹੀਂ ਆਏ। ਇਹਨਾਂ ਨਾਲ ਜੋ ਕੁਝ ਵੀ ਹੋਇਆ ਵਾ ਉਹ ਬਿਲਕੁਲ ਠੀਕ ਹੋਇਆ, ਮੈਂ ਤੇ ਇਹ ਗੱਲ ਕਹਾਂਗਾ। ਕੁਲਵੰਤ ਸਿੰਘ ਜੀ, ਦੋ ਬਾਕੀ ਤੇ ਚਲੋ ਤੁਹਾਡਾ ਆਪਣਾ ਵਿਚਾਰ ਆ, ਮੈਂ ਦੋ ਗੱਲਾਂ ਦੇ ਉੱਤੇ ਜ਼ਰੂਰ ਟਿੱਪਣੀ ਕਰਨੀ ਚਾਹੁੰਦਾ ਵਾਂ ਜਿਹੜੀਆਂ ਬੜੀ ਵੈਲਿਡ ਗੱਲਾਂ ਵਾਂ। ਇੱਕ ਤੇ ਇਹ ਸ਼ਾਇਦ ਇੱਥੇ ਲੀਡਰਾਂ ਨੂੰ ਇਹ ਲੱਗਦਾ ਵਾ ਵੀ NRIs ਦੀਆਂ ਕੋਈ ਦਿੱਕਤਾਂ ਵਾਂ ਅਤੇ ਤੁਸੀਂ NRIs ਦੀਆਂ ਦਿੱਕਤਾਂ ਹੱਲ ਕਰਨ ਦੀ ਕੋਸ਼ਿਸ਼ ਕਰੋ ਅਤੇ ਸਭ ਠੀਕ ਠਾਕ ਹੋ ਜੂ। ਇਹ ਵੇਖਣਾ ਪੈਂਦਾ ਵਾ ਕਿ NRIs ਜਿਹੜੇ ਆ ਉਹ ਇੱਥੋਂ ਨਾਲ ਜੁੜੇ ਆ। NRIs ਜੇ ਚਾਹੁਣ ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਗੀ, ਕੋਈ ਲੋੜ ਨਹੀਂ ਇੱਥੇ ਆਉਣ ਦੀ। ਬਹੁਤੇ ਜਿਹੜੇ ਆ ਚੰਗੀ ਰੋਟੀ ਬਾਹਰ ਖਾਂਦੇ ਆ, ਚੰਗੇ ਘਰਾਂ 'ਚ ਰਹਿੰਦੇ ਆ, ਚੰਗੀਆਂ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਸਿਰਫ ਇੱਥੋਂ ਨਾਲ ਪਿਆਰ ਆ ਅਤੇ ਇੱਥੇ ਆਉਣਾ ਚਾਹੁੰਦੇ ਆ। ਜਿੰਨਾ ਚਿਰ ਤੱਕ ਇੱਥੋਂ ਦੀ ਸਿਚੁਏਸ਼ਨ ਦੇ ਵਿੱਚ ਬਿਹਤਰੀ ਨਹੀਂ ਆਊਗੀ ਉਹਨਾਂ ਚਿਰ ਤੱਕ ਜਿਹੜੇ NRIs ਆ, NRIs ਦੀਆਂ ਆਪਣੀਆਂ ਦਿੱਕਤਾਂ ਤਾਂ ਹੈ ਹੀ ਹੈ, ਲੇਕਿਨ ਉਹਦੇ ਨਾਲ ਨਾਲ ਉਹ ਇੱਥੋਂ ਦੀਆਂ ਦਿੱਕਤਾਂ ਬੜੇ ਬੜੇ ਪਰੇਸ਼ਾਨ ਨੇ, ਬੜੇ ਵਰੇਡ ਆ। ਸੋ ਇਹ ਦੋਵੇਂ ਗੱਲਾਂ ਜੁੜੀਆਂ ਵਾਂ। ਜਿੰਨਾ ਚਿਰ ਤੱਕ ਓਵਰਆਲ ਰਾਜ ਪ੍ਰਬੰਧ ਦੇ ਵਿੱਚ ਬਿਹਤਰੀ ਨਹੀਂ ਆਉਂਦੀ, ਜੇ ਸੋਚੀਏ ਵੀ NRIs ਖੁਸ਼ ਹੋ ਜਾਣਗੇ, ਇਹ ਨਹੀਂ ਹੋਣਾ। ਇਹ ਦੋਵੇਂ ਚੀਜ਼ਾਂ ਜਿਹੜੀਆਂ ਵਾ ਆਪਸ ਦੇ ਵਿੱਚ ਜੁੜੀਆਂ। ਦੂਸਰਾ, ਇੱਕ ਇੱਥੇ ਅਖਬਾਰਾਂ ਦੇ ਵਿੱਚ ਬਹੁਤ ਗਲਤ ਪ੍ਰਚਾਰ ਹਮੇਸ਼ਾ ਹੁੰਦਾ, ਖਾਸ ਕਰਕੇ ਅੰਗਰੇਜ਼ੀ ਅਖਬਾਰਾਂ ਦੇ ਵਿੱਚ। ਮੈਂ ਵੀ ਅੰਗਰੇਜ਼ੀ ਅਖਬਾਰਾਂ 'ਚ ਕੰਮ ਕਰਦਾ ਰਿਹਾ ਵਾਂ ਕਿ ਇਹ ਜੋ ਇਹਨਾਂ ਦਾ ਵਿਰੋਧ ਕਰਦੇ ਆ ਸਾਰੇ ਗਰਮ ਦਲੀਏ ਆ। ਇੱਕ ਵਰਡ ਜਿਹੜਾ ਵਾ ਬੰਦਾ ਉਹਨੂੰ ਅਸੀਂ ਗਲਤ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ, ਰੈਡੀਕਲਸ, ਵੀ ਇਹ ਸਾਰੇ ਰੈਡੀਕਲ ਐਲੀਮੈਂਟਸ ਆ, ਮਿਲੀਟੈਂਟ ਐਲੀਮੈਂਟ ਆ ਜਿਹੜੇ ਇਹਨਾਂ ਦਾ ਵਿਰੋਧ ਕਰਦੇ ਆ। ਮੈਂ ਇੱਥੇ ਕਹਿਣਾ ਚਾਹੁੰਦਾ ਵਾਂ ਵੀ ਇਹਨਾਂ 'ਚੋਂ ਬਹੁਤ ਸਾਰੇ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਆ ਉਹ ਨੋਰਮਲ ਲੋਕ ਨੇ, ਉਹਨਾਂ ਦੀਆਂ ਨੋਰਮਲ ਦਿੱਕਤਾਂ ਵਾਂ, ਔਰ ਉਹ ਕਾਫੀ ਔਖੇ ਆ। ਇਹਨਾਂ 'ਚੋਂ ਉਹਨਾਂ ਦੇ ਕੋਈ ਕਿਸੇ ਨਾਲ ਕੋਈ ਰੈਡੀਕਲਿਜ਼ਮ ਨਾਲ ਜਾਂ ਮਿਲੀਟੈਂਸੀ ਨਾਲ ਜਾਂ ਹੋਰ ਕਿਸੇ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਗਿਆ। ਸਿਰਫ ਉਹਨਾਂ ਦਾ ਆਪਣੇ ਉਹ ਵਤਨ ਨਾਲ ਜੁੜੇ, ਆਪਣੇ ਮਿੱਟੀ ਨਾਲ ਜੁੜੇ, ਆਪਣੇ ਪਿੰਡਾਂ ਨਾਲ ਜੁੜੇ, ਆਪਣੇ ਰਿਸ਼ਤੇਦਾਰਾਂ ਨਾਲ ਇੱਥੇ ਜੁੜੇ ਆ, ਔਰ ਇਸ ਕਰਕੇ ਉਹ ਮਸਲੇ ਚੁੱਕਦੇ ਆ। ਇਹ ਬਿਲਕੁਲ ਗਲਤ ਗੱਲ ਆ ਕਿ ਸਿਰਫ ਰੈਡੀਕਲਸ ਇਹਨਾਂ ਦਾ ਵਿਰੋਧ ਕਰ ਰਹੇ। ਠੀਕ ਆ, ਕੁਝ ਲੋਕਾਂ ਨੇ ਉੱਥੇ ਬੈਨਰ ਜ਼ਰੂਰ ਚੁੱਕੇ ਆ ਸੈਲਫ ਡਿਟਰਮੀਨੇਸ਼ਨ ਬਾਈ 2020, ਲੇਕਿਨ ਮੈਂ ਟੋਰਾਂਟੋ ਵਾਲੇ ਫੰਕਸ਼ਨ ਦੀ ਸਾਰੀ ਵੀਡੀਓ ਰਿਕਾਰਡਿੰਗ ਸੁਣੀ ਆ। ਉੱਥੇ ਇੱਕ ਅੱਧੇ ਚੈਨਲ 'ਤੇ ਉਹ ਪੂਰੀ ਵੀਡੀਓ ਰਿਕਾਰਡਿੰਗ ਆਈ ਵੀ ਆ, ਸ਼ਾਇਦ ਪੰਜਾਬ ਜਾਂ ਕੋਈ ਇਸ ਤਰ੍ਹਾਂ ਦਾ ਚੈਨਲ ਹੈ ਜਿੱਥੇ ਉਹ ਪੂਰੀ। ਮੈਂ ਉਹ ਸੁਣਿਆ ਵਾ ਵੀ ਉੱਥੇ ਕੀ ਹੋਇਆ, ਦੇਖਿਆ ਕੀ ਹੋਇਆ,
ਸੋ ਮੇਰਾ ਖਿਆਲ ਆ ਜਿਹੜੇ ਉਹ ਲੋਕ ਸਟੇਜ ਤੋਂ ਬੋਲ ਰਹੇ ਸੀ, ਇੱਕ ਤਾਂ ਆਮ ਆਦਮੀ ਪਾਰਟੀ ਦਾ ਵਰਕਰ ਸੀ ਉੱਥੇ, ਦੂਸਰਾ ਇੱਕ ਸੱਜਣ ਕੋਈ ਹੋਰ ਦੱਸ ਰਿਹਾ ਸੀਗਾ ਵੀ ਉਹਦੀ ਕੀ ਜਾਣਕਾਰੀ ਇੱਥੋਂ ਬਾਰੇ। ਦੋਵੇਂ ਬਿਲਕੁਲ ਬੜੀ ਸਹੀ ਗੱਲ ਕਰ ਰਹੇ ਸੀ, ਬਹੁਤ ਲੌਜੀਕਲ ਗੱਲ ਕਰ ਰਹੇ ਸੀ, ਕੋਈ ਉਹਦੇ ਵਿੱਚ ਰੈਡੀਕਲ ਐਲੀਮੈਂਟ ਨਹੀਂ ਨਜ਼ਰ ਆਉਂਦਾ ਸੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ ਹੈਲੋ, ਡਿਸਕਨੈਕਟ ਸ਼ਾਇਦ ਹੋ ਗਈ ਕਾਲ। ਇੱਕ ਹੋਰ ਸੱਜਣ ਨੇ ਸਾਡੇ ਨਾਲ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ ਹੈਲੋ ਸੰਧੂ ਸਾਹਿਬ, ਮੈਂ ਗੁਲਿੰਦਰ ਗਿੱਲ ਬੋਲ ਰਿਹਾ ਸੈਕਰਾਮੈਂਟੋ ਕੈਲੀਫੋਰਨੀਆ। ਹਾਂਜੀ ਹਾਂਜੀ ਗਿੱਲ ਸਾਹਿਬ, ਸਵਾਗਤ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਕਹਿਣਾ ਚਾਹੁੰਦੇ ਜੀ, ਬਾਕੀ ਜਿਹੜੇ ਆਪਣੇ ਜੋ ਮੰਤਰੀ ਸੰਤਰੀ ਆਏ ਸੀ ਇੰਡੀਆ ਤੋਂ ਜੀ, ਵੈਸੇ ਤਾਂ ਉਹਨਾਂ ਨਾਲ ਉਹ ਹੋਈ ਆ ਇੱਥੇ ਵੀ ਜਿਹੜੀ ਹੋਣੀ ਚਾਹੀਦੀ ਸੀ ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਸੀ। ਬਾਕੀ ਜਿਹੜੇ ਬਾਹਰ ਦੇ ਲੋਕ ਆ ਉਹ ਕਿੰਨੇ ਉਹ ਦੁਖੀ ਨੇ, ਉਹ ਚਾਹੁੰਦੇ ਆ ਵੀ ਸਾਡੇ ਪਿੰਡ ਵੱਲੋਂ ਕੋਈ ਠੰਡੀ ਹਵਾ ਆਵੇ, ਠੰਡੀ ਦੀ ਹਵਾ ਦੀ ਬਜਾਏ ਪਿੰਡ ਵੱਲੋਂ ਗਰਮ ਹਵਾ ਦੇ ਬੁੱਲੇ ਹੀ ਆਉਂਦੇ ਆ। ਲੋਕ ਇੰਨੇ ਸਤਾਏ ਹੋਏ, ਕਿਸੇ ਦੇ ਪਰਿਵਾਰ ਨੂੰ ਪ੍ਰੋਬਲਮ ਆ, ਕਿਸੇ ਦੀ ਫੈਮਿਲੀ ਨੂੰ ਪ੍ਰੋਬਲਮ ਆ, ਇਹ ਲੋਕ ਦੁਨੀਆਂ ਤੋਂ ਬਹੁਤ ਦੂਰ ਹੋ ਚੁੱਕੇ ਸੀ, ਇਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਸੀ ਵੀ ਲੋਕ ਇੰਨੇ ਤਾਂ ਸਾਡੇ ਤੋਂ ਦੁਖੀ ਆ ਜੀ। ਬਿਲਕੁਲ, ਜਾਂ ਤਾਂ ਤੁਸੀਂ ਇੱਕ ਇੱਥੋਂ ਦੇ ਬੜੇ ਵਧੀਆ ਸਿਸਟਮ ਨੂੰ ਬਾਹਰ ਲੈ ਕੇ ਜਾਂਦੇ, ਦੱਸਦੇ ਵੀ ਅਸੀਂ ਆਹ ਕੁਝ ਕੀਤਾ ਵਾ, ਅਤੇ ਮੇਰੇ ਖਿਆਲ ਉਹਦੇ ਨਾਲ ਆਪਣੇ ਆਪ ਹੀ ਫਰਕ ਪੈ ਜੂਗਾ। ਮੇਰਾ ਖਿਆਲ ਹਾਲੀ ਦੇਖੋ ਅਰਵਿੰਦ ਕੇਜਰੀਵਾਲ ਨੂੰ, ਇਸ ਸਰਕਾਰ ਨੂੰ ਪੰਜਾਬ ਦੇ ਵਿੱਚ ਹੁਣ ਕਰੀਬ 8.5 ਸਾਲ ਹੋ ਗਏ ਆ, ਅਰਵਿੰਦ ਕੇਜਰੀਵਾਲ ਨੂੰ ਹਾਲੀ ਸਾਰੇ ਹੀ ਮੇਰੇ ਖਿਆਲ ਆ 150 ਦਿਨ ਹੋਏ ਆ, ਔਰ ਸ਼ਾਇਦ ਅੱਜ ਅਰਵਿੰਦ ਕੇਜਰੀਵਾਲ ਜੇ ਬਾਹਰ ਜਾਣ ਔਰ ਦੱਸਣ ਵੀ ਅਸੀਂ ਆਹ ਕੁਝ ਉੱਥੇ ਕੀਤਾ ਵਾ ਔਰ ਆਹ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਮੇਰੇ ਖਿਆਲ ਉਹਨਾਂ ਦਾ ਹਰ ਥਾਂ 'ਤੇ ਸਵਾਗਤ ਹੋਊਗਾ, ਕਿਸੇ ਨੇ ਵਿਰੋਧ ਨਹੀਂ ਕਰਨਾ। ਮੈਂ ਇਸ ਕਰਕੇ ਇਹ ਕਹਿ ਰਿਹਾ ਵਾਂ ਵੀ ਜੇ ਕੋਈ ਚੰਗਾ ਕੰਮ ਕਰੂਗਾ ਤਾਂ ਡੈਫੀਨੇਟਲੀ ਉਹਦੀ ਤਾਰੀਫ ਹੋਊਗੀ। ਤੁਹਾਨੂੰ ਯਾਦ ਹੋਊਗਾ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੀ ਹੋਰ ਕੋਈ ਜੋ ਮਰਜ਼ੀ ਉਹਨਾਂ ਨੇ ਕੀਤਾ ਹੋਵੇ, ਉਹਦੀ ਜੋ ਮਰਜ਼ੀ ਆਲੋਚਨਾ ਕੋਈ ਕਰਦਾ ਹੋਵੇ, ਲੇਕਿਨ ਉਹਨਾਂ ਨੇ ਜੋ ਪਾਣੀਆਂ ਦੇ ਮਸਲੇ 'ਤੇ ਇੱਕ ਸਟੈਂਡ ਲਿਆ ਸੀ ਉਹਦੀ ਸਾਰੇ ਪਾਸਿਓਂ ਤਾਰੀਫ ਹੋਈ ਸੀ। ਸੋ ਜੇ ਕੋਈ ਚੰਗਾ ਕੰਮ ਕਰੋਗੇ ਤਾਂ ਡੈਫੀਨੇਟਲੀ ਉਹਦੀ ਤਾਰੀਫ ਹੋਊਗੀ, ਔਰ ਜੇ ਚੰਗਾ ਕੰਮ ਨਾ ਕਰੋਗੇ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਇੱਥੇ ਕਿ ਸ਼ਾਇਦ ਆਪ ਫੀਲਿੰਗ ਹੈ ਸਰਕਾਰ ਨੂੰ, ਮੇਰੇ ਹਿਸਾਬ ਨਾਲ ਗਲਤ ਫਹਿਮੀ ਆ ਕਿ ਬਾਹਰ ਵਸਦੇ ਪੰਜਾਬੀਆਂ 'ਚ ਗਲਤ ਪ੍ਰਚਾਰ ਹੋ ਰਿਹਾ ਵਾ। ਮੇਰਾ ਖਿਆਲ ਹੈ ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ, ਮਾਡਰਨ ਜ਼ਮਾਨੇ ਦੇ ਵਿੱਚ ਬਾਹਰ ਵਸਦੇ ਲੋਕਾਂ ਨੂੰ ਪੰਜਾਬ ਦੀ ਪਲ ਪਲ ਦੀ ਖਬਰ ਹੈ, ਉਹ ਕਿਉਂਕਿ ਅੱਜ ਕੱਲ੍ਹ ਟੈਲੀਫੋਨ ਆ, ਵੀਡੀਓ ਕਾਨਫਰੰਸਿੰਗ ਹੁੰਦੀ ਆ, ਵਟਸਐਪ ਦੇ ਉੱਤੇ ਲੋਕ ਇੱਕ ਦੂਜੇ ਬਾਰੇ, ਸਕਾਈਪ ਦੇ ਉੱਤੇ ਲੋਕ ਇੱਕ ਦੂਜੇ ਬਾਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਉਹਨਾਂ ਨੂੰ ਸਭ ਕੁਝ ਪਤਾ ਵਾ। ਉਹ ਜਾਣਨਾ ਚਾਹੁੰਦੇ ਆ ਕਿ ਪਾਣੀਆਂ ਦੇ ਅਤੇ ਹੋਰ ਮਸਲਿਆਂ 'ਤੇ ਅਕਾਲੀ ਸਰਕਾਰ ਦੇ ਪਿਛਲੇ 8 ਸਾਲਾਂ 'ਚ ਉਹਨਾਂ ਨੇ ਸਰਕਾਰ ਨੇ ਕੀ ਕੀਤਾ। ਟੋਰੋਂਟੋ 'ਚ ਮੈਂ ਜਿਵੇਂ ਦੱਸਿਆ ਅਕਾਲੀਆਂ ਦੇ ਫੰਕਸ਼ਨ 'ਚ ਇੱਕ ਸੱਜਣ ਨੂੰ ਤਕਰੀਰ ਕਰਦਿਆਂ ਮੈਂ ਸੁਣਿਆ ਅਤੇ ਮੈਂ ਉਸਦੀ ਸ਼ਲਾਘਾ ਕਰਨੀ ਚਾਹੁੰਦਾ ਵਾਂ ਵੀ ਉਹ ਕਿੰਨੀ ਗੱਲ ਆਪਣੇ ਤੱਥਾਂ ਦੇ ਆਧਾਰ 'ਤੇ ਲੌਜੀਕਲੀ ਉਹ ਗੱਲ ਕਰ ਰਹੇ ਸੀ। ਲੋਕ ਪੁੱਛਦੇ ਨੇ ਕਿ ਬੱਸਾਂ 'ਤੇ, ਹੋਟਲਾਂ 'ਤੇ, ਰੇਤੇ ਬਜਰੀ 'ਤੇ ਕੁਝ ਪਰਿਵਾਰਾਂ ਦੇ ਕਿਉਂ ਕਬਜ਼ਾ ਉਹਨਾਂ ਨੇ ਪਰਿਵਾਰਾਂ ਨੇ ਕੀਤਾ ਵਾ, ਇੱਥੇ ਕੇਬਲ 'ਤੇ ਕੰਟਰੋਲ ਰਾਹੀਂ ਸਹੀ ਖਬਰਾਂ ਦੇਣ ਵਾਲੀਆਂ ਚੈਨਲਾਂ ਨੂੰ ਕਿਉਂ ਬਲੌਕ ਕੀਤਾ ਹੋਇਆ, ਲੋਕ ਸਭ ਕੁਝ ਪੁੱਛਦੇ ਆ। ਜੇ ਸਭ ਕੁਝ ਨਾ ਹੋਵੇ ਤਾਂ ਅਕਾਲੀਆਂ ਨੂੰ ਪੱਥਰ ਪੈਣ ਦੀ ਬਜਾਏ ਮੇਰੇ ਹਿਸਾਬ ਨਾਲ ਉੱਥੋਂ ਦੇ ਲੋਕਾਂ ਨੇ, ਜੇ ਇਹ ਸਭ ਕੁਝ ਨਾ ਕੀਤਾ ਹੋਵੇ ਇੱਥੇ, ਤਾਂ ਮੇਰੇ ਖਿਆਲ ਲੋਕਾਂ ਨੇ ਉੱਥੇ ਲਿਮੋਜ਼ੀਨਾਂ 'ਚ ਘੁਮਾਉਣਾ ਸੀ, ਹਾਰਾਂ ਨਾਲ ਸਵਾਗਤ ਕਰਨਾ ਸੀ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਉਹਨਾਂ ਦਾ ਕੀ ਕਹਿਣਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਗੱਲ ਦਾ ਇੱਕ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਹੀ ਜੀ। ਤੁਸੀਂ ਕਹਿੰਦੇ ਜੇ ਵੀ ਇਹਨਾਂ ਨੂੰ ਬੋਲਣ ਦਿੰਦੇ ਤੇ ਪੂਰਾ ਸੁਣਦੇ। ਹਾਂਜੀ, ਤੁਹਾਡੇ ਚੈਨਲ ਗਲੋਬਲ ਰਾਹੀਂ ਚੰਦੂ ਮਾਜਰਾ ਸਾਹਿਬ ਨੇ ਪੂਰਾ ਅੱਧਾ ਪੌਣਾ ਘੰਟਾ ਲਾਇਆ, ਪੂਰਾ ਬੋਲੇ ਆ, ਸਾਰੀ ਦੁਨੀਆਂ ਨੇ ਸੁਣਿਆ ਜੀ, ਤੇ ਉਹਦੇ ਚੋਂ ਲੱਭ ਕੇ ਤੇ ਮੁੜ ਕੇ ਸਵਾਲ ਕੀਤੇ, ਤੁਸੀਂ ਕਹਿੰਦੇ ਡਰੱਗ ਖਤਮ ਹੀ ਹੋ ਗਿਆ, ਅਪੋਜੀਸ਼ਨ ਵਾਲੇ ਐਵੇਂ ਰੌਲਾ ਪਾਉਂਦੇ, ਇਹਦਾ ਜਵਾਬ ਦਿਓ। ਪੰਜਾਬ ਦੇ ਪੰਜਾਬ ਕੀ ਸਾਰੇ ਹਿੰਦੁਸਤਾਨ, ਪੰਜਾਬ ਜ਼ਿਆਦਾ ਉਹਦੇ ਤੇ ਮਜਬੂਰ ਆ ਭੂਮੀ ਬਿੱਲ ਬਾਰੇ, ਉਹਦਾ ਜਵਾਬ ਦਿਓ, ਕਿਉਂ ਨੀ ਬੋਲਦੇ ਉੱਥੇ ਪਾਰਲੀਮੈਂਟ 'ਚ? ਬਿਲਕੁਲ ਠੀਕ ਹੈ ਜੀ, ਮੈਂ ਮੰਨਦਾ ਵਾਂ ਪ੍ਰਗਟ ਜੀ, ਮੈਂ ਮੰਨਦਾ, ਮੇਰੇ ਖਿਆਲ ਤੁਸੀਂ ਪ੍ਰਗਟ ਸਿੰਘ ਬੋਲ ਰਹੇ ਜੇ, ਮੈਂ ਮੰਨਦਾ ਵਾਂ ਕਿ ਇਹ ਜੋ ਗੱਲਾਂ ਕਰ ਰਹੇ ਆ ਉਹ ਸੱਚਾਈ ਨਹੀਂ ਕਰ ਰਹੇ, ਲੋਕਾਂ ਨੂੰ ਇਹਨਾਂ ਗੱਲਾਂ 'ਤੇ ਅਤਬਾਰ ਨਹੀਂ ਆਉਂਦਾ, ਲੋਕਾਂ ਨੂੰ ਲੱਗਦਾ ਵਾ ਵੀ ਇਹ ਹਕੀਕਤ ਨਹੀਂ ਦੱਸ ਰਹੇ। ਲੇਕਿਨ ਇੱਥੇ ਕਈ ਸਵਾਲ ਹੋਰ ਵੀ ਉੱਠਦੇ ਆ। ਕੱਲ੍ਹ ਇੱਥੇ ਮੈਨੂੰ ਵਿਰਸਾ ਸਿੰਘ ਵਲਟੋਆ ਮਿਲ ਗਏ ਮੈਨੂੰ, ਇਨਫੈਕਟ ਜਿਹੜੇ ਅਕਾਲੀ ਦਲ ਦੇ MLA ਆ ਅੰਮ੍ਰਿਤਸਰ ਤੋਂ, ਆਪਣੇ ਅੰਮ੍ਰਿਤਸਰ ਦੇ ਪਿੰਡਾਂ ਤੋਂ, ਉਹ ਮੈਨੂੰ ਕਹਿੰਦੇ ਸੀਗੇ ਕਿ ਦੇਖੋ ਜੀ ਇਹ ਐਵੇਂ ਕੁਝ ਲੋਕਾਂ ਨੂੰ ਫੀਲਿੰਗ ਆ, ਉਹਨਾਂ ਨੂੰ ਕੀ ਪਤਾ ਇੱਥੇ ਕੀ ਆ, ਜੇ ਇੰਨੇ ਲੋਕ ਸਾਡੇ ਖਿਲਾਫ ਹੁੰਦੇ ਤਾਂ ਦੂਜੀ ਵਾਰੀ ਸਾਨੂੰ ਸੱਤਾ 'ਚ ਕਿਉਂ ਲੈ ਕੇ ਆਉਂਦੇ? ਇਹ ਬਿਲਕੁਲ ਠੀਕ ਆ, ਇਹ ਸਵਾਲ ਇੱਥੇ ਲੋਕ ਪੁੱਛਦੇ ਆ। ਲੇਕਿਨ ਮੇਰੇ ਖਿਆਲ ਪਿਛਲੇ 3.5 ਸਾਲਾਂ ਦੇ ਵਿੱਚ ਵੀ ਠੀਕ ਹੈ, ਲੋਕ ਇਹਨਾਂ ਨੂੰ ਵਾਪਸ ਪਾਵਰ 'ਚ ਲਿਆ, ਵੈਸੇ ਤਾਂ ਇਲੈਕਸ਼ਨ ਦੇ ਕਈ ਹੋਰ ਕਾਰਨ ਵੀ ਸੀ ਕਿਵੇਂ ਇਹ ਜਿੱਤ ਕੇ ਵਾਪਸ ਆਏ ਆ, ਲੇਕਿਨ ਪਿਛਲੇ
ਸਾਢੇ ਤਿੰਨ ਸਾਲਾਂ ਦੇ ਵਿੱਚ ਵੀ ਹਾਲਾਤ ਹੋਰ ਬਦਲ ਗਏ ਆ ਔਰ ਇਹ ਜਿਹੜੇ ਹਾਲਾਤ ਬਦਲੇ ਆ ਇਹ ਆਪਾਂ ਨੂੰ ਇੱਕ ਸਾਲ ਪਹਿਲਾਂ 2014 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਨਜ਼ਰ ਆਉਣ ਲੱਗ ਪਿਆ ਸੀ। ਸੋ ਇਹ ਮੇਰੇ ਖਿਆਲ ਆ ਹੌਲੀ ਹੌਲੀ ਹਾਲਾਤ ਜਿਹੜੇ ਆ ਇੱਕ ਬਿਲਕੁਲ ਕੰਪਲੀਟ ਚੇਂਜ ਓਵਰ ਵੱਲ ਮੇਰੇ ਖਿਆਲ ਹਾਲਾਤ ਜਿਹੜੇ ਆ ਉਹ ਜਾ ਰਹੇ ਆ। ਪ੍ਰਗਟ ਜੀ ਬਹੁਤ ਬਹੁਤ ਧੰਨਵਾਦ, ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਲਦੇਵ ਸਿੰਘ ਬੋਲ ਰਿਹਾ ਜੀ, ਬਰਬੈਂਕ ਲਾਸ ਏਂਜਲਸ ਕੈਲੀਫੋਰਨੀਆ ਤੋਂ। ਹਾਂਜੀ ਬਲਦੇਵ ਸਿੰਘ ਜੀ, ਸਵਾਗਤ ਹੈ, ਦੱਸੋ ਤੁਹਾਡਾ ਕੀ ਵਿਚਾਰ ਹੈ, ਕੀ ਵਿਊ ਪੁਆਇੰਟ ਹੈ? ਐਕਚੁਅਲੀ ਇੱਕ ਤਾਂ ਗੱਲ ਠੀਕ ਆ ਤੁਹਾਡੀ ਵੀ ਗਲਤ ਹੋਇਆ, ਡੈਮੋਕ੍ਰੇਸੀ ਦੇ ਵਿੱਚ ਸੁਣਨਾ ਚਾਹੀਦਾ ਸੀ ਲੀਡਰ ਨੂੰ ਜੀ, ਕਿਉਂਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਰਿਲਾਈਜ਼ ਕਰਾਉਣਾ ਚਾਹੀਦਾ ਸੀ ਵੀ ਤੁਸੀਂ ਕੀ ਗਲਤ ਕਰਦੇ ਹੋ ਜਾਂ ਤੁਹਾਡੇ ਕੀ ਗਲਤ ਪਾਲਿਸੀਆਂ ਹੈਗੀਆਂ ਜਾਂ ਤੁਸੀਂ ਲੋਕਾਂ ਨੂੰ ਲਿਸਨ ਨਹੀਂ ਕਰਦੇ ਜਾਂ ਕੀ ਹੈਗਾ ਜੀ। ਤੇ ਸੈਕੰਡ ਇਹ ਆ ਵੀ ਇਹ ਲੋਕੀ ਯੂਜ਼ ਟੂ ਆ ਗੱਲਬਾਤ ਨਾਲ ਮੰਨਦੇ ਨੇ, ਜਿਸ ਤਰ੍ਹਾਂ ਇਹ ਇੱਥੇ ਪੰਜਾਬ ਵਿੱਚ ਯੂਜ਼ ਟੂ ਆ ਵੀ ਧੱਕਾ ਕਰਦੇ, ਲੋਕੀ ਇੱਥੇ ਆਪਣੇ ਪੰਜਾਬੀ ਵੀ ਤਾਂ ਉਹ ਹੀ ਆ, ਉਹ ਵੀ ਸ਼ੋ ਕਰਦੇ ਵੀ ਜਦੋਂ ਤੁਸੀਂ ਧੱਕਾ ਕਰਦੇ ਅਸੀਂ ਧੱਕੇ ਨਾਲ ਤੁਹਾਨੂੰ ਇੱਥੇ ਬੰਦ ਕਰਦੇ ਜੀ। ਹਾਂਜੀ, ਤੇ ਥਰਡ ਜਿਹੜੀ ਤੁਸੀਂ ਕਹਿੰਦੇ ਐਨ ਆਰ ਆਈ ਵਾਸਤੇ ਇਹਨਾਂ ਨੇ ਬਹੁਤ ਸਹੂਲਤਾਂ ਕੀਤੀਆਂ, ਉਹ ਦਰਅਸਲ ਜਿਹੜੀਆਂ ਮੀਟਿੰਗ ਕਰਦੇ ਆ ਜਾਂ ਉੱਥੇ ਇਹ ਪੰਜਾਬ 'ਚ ਸੱਦੇ ਆ, ਮੋਸਟਲੀ ਉਹ ਬੰਦੇ ਐਨ ਆਰ ਆਈ ਵੀ ਉਹੋ ਹੀ ਇਹੋ ਸੱਦਦੇ ਆ ਜਿਹੜੇ ਇਹਨਾਂ ਦੀ ਪਾਰਟੀ ਨੂੰ ਬਿਲੋਂਗ ਕਰਦੇ ਹੁੰਦੇ ਜਾਂ ਇਹਨਾਂ ਦੀ ਸਹਿਮਤੀ ਦੇ ਵਿੱਚ ਨਾਲ ਹੁੰਦੇ ਆ ਜੀ। ਤੇ ਉਹ ਇਸ ਕਰਕੇ ਜਿਹੜਾ ਸਾਰਾ ਸਿਸਟਮ ਆ ਨਾ, ਐਕਚੁਅਲੀ ਇਹ ਆਪਣੇ ਵਾਸਤੇ ਕਰਦੇ ਆ, ਉਹ ਐਕਚੁਅਲੀ ਗੱਲ ਇਹ ਸੁਣਦੇ ਨਹੀਂ ਸਹੀ ਵੀ ਜੋ ਹੁੰਦੀ ਆ। ਬਿਲਕੁਲ ਬਿਲਕੁਲ ਸਹੀ, ਲੋਕਤੰਤਰ ਨਹੀਂ ਹੈ ਜਿਵੇਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ ਚਾਹੀਦੀਆਂ, ਜਿਵੇਂ ਰਿਜ਼ੋਲਵ ਕਰਨੀਆਂ ਚਾਹੀਦੀਆਂ, ਜਿਹੋ ਜਿਹੇ ਵਿਕਾਸ ਦਾ ਕੰਮ ਹੋਣੇ ਚਾਹੀਦੇ ਆ ਜੋ ਲੋਕਾਂ ਪ੍ਰਤੀ ਕੰਮ ਹੋਣੇ ਚਾਹੀਦੇ ਆ, ਪਿੰਡਾਂ ਪ੍ਰਤੀ ਹੋਣੇ ਚਾਹੀਦੇ ਆ, ਸ਼ਹਿਰਾਂ ਪ੍ਰਤੀ ਹੋਣੇ ਚਾਹੀਦੇ ਆ, ਉਹ ਨਹੀਂ ਹੋ ਰਹੇ, ਸ਼ਾਇਦ ਇਸੇ ਕਰਕੇ ਲੋਕਾਂ ਦਾ ਬਹੁਤ ਗੁੱਸਾ। ਬਲਦੇਵ ਜੀ ਬਹੁਤ ਬਹੁਤ ਧੰਨਵਾਦ, ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਸੁਝਾਅ ਆ। ਹੈਲੋ ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਮੈਂ ਨਿਊ ਜਰਸੀ ਤੋਂ ਬੋਲਦਾ, ਮਨਜੀਤ ਸਿੰਘ ਜੀ। ਨਿਊ ਜਰਸੀ ਤੋਂ ਦਲੀਪ ਸਿੰਘ? ਹਾਂਜੀ ਹਾਂਜੀ ਹਾਂਜੀ। ਦਲੀਪ ਸਿੰਘ ਜੀ ਪਹਿਲੀ ਵਾਰੀ ਕਾਲ ਕਰ ਰਹੇ? ਹਾਂਜੀ ਹਾਂਜੀ ਹਾਂਜੀ, ਮੈਂ ਦੂਜੀ ਵਾਰ ਆ ਜੀ। ਹਾਂਜੀ ਹਾਂਜੀ ਦਲੀਪ ਸਿੰਘ ਜੀ, ਦੱਸੋ ਜੀ ਕੀ ਵਿਚਾਰ ਰੱਖਣਾ ਚਾਹੁੰਦੇ ਜੀ? ਹਾਂ ਮੇਰਾ ਤੁਹਾਨੂੰ ਕਹਿਣ ਦਾ ਭਾਵ ਇਹ ਆ ਜੀ ਗੱਲ, ਹਾਂ ਹਾਂ, ਜਿਹੜਾ ਵਿਕਾਸ ਕਰਨਾ ਇਹ ਕਾਹਦੇ ਨਾਲ ਵਿਕਾਸ ਹੋਊਗਾ ਜੀ? ਜੀ ਮੇਰਾ ਸਵਾਲ ਆ ਤੁਹਾਡੇ ਨਾਲ, ਕਾਹਦੇ ਨਾਲ ਵਿਕਾਸ ਹੋਊਗਾ? ਜੇ ਵਿਕਾਸ ਦਾ ਮੇਰਾ ਕਹਿਣ ਦਾ ਭਾਵ ਇਹ ਆ ਵੀ ਇਕੱਲਾ ਪੈਸੇ ਨਾਲ ਤਾਂ ਵਿਕਾਸ ਨਹੀਂ ਹੋਣਾ ਜੀ, ਕਿਸੇ ਨੇ ਮਕਾਨ ਪਾਉਣਾ, ਕਿਸੇ ਨੇ ਕੰਧ ਕਰਨੀ ਆ, ਕਿਸੇ ਨੇ ਮਕਾਨ ਪਾਉਣਾ, ਕਿਸੇ ਨੇ ਬਿਲਡਿੰਗ ਪਾਉਣੀ ਆ, ਜਿਹੜਾ ਬਿਲਡਿੰਗ ਤੋਂ ਬਿਨਾਂ ਤਾਂ ਵਿਕਾਸ ਨਹੀਂ ਹੋ ਸਕਦਾ, ਫੈਕਟਰੀ ਲੱਗ ਸਕਦੀ। ਸੋ ਬਿਲਡਿੰਗ ਤੋਂ ਪੈਸੇ ਤੋਂ ਬਿਨਾਂ ਵਿਕਾਸ ਜਿਹੜਾ ਨਹੀਂ ਹੋ ਸਕਦਾ ਤੇ ਹੋਰ ਕਾਹਦੇ ਨਾਲ ਹੋਣਾ ਵਿਕਾਸ? ਮੇਰਾ ਕਹਿਣ ਦਾ ਭਾਵ ਇਹ ਆ ਜਾਂ ਰੇਤਾ ਤੇ ਬਜਰੀ ਉਹ ਨਹੀਂ ਮਿਲ ਰਿਹਾ ਉੱਥੇ, ਵਿਕਾਸ ਕਾਹਦੇ ਨਾਲ ਹੋਣਾ? ਅੱਜ ਤੋਂ 10 ਸਾਲ, ਹਾਂਜੀ ਅੱਜ ਤੋਂ 10 ਸਾਲ ਪਹਿਲਾਂ ਲਾ ਲਓ ਤੁਸੀਂ, ਰੇਤੇ ਬਜਰੀ ਦਾ ਕੀ ਰੇਟ ਸੀ ਜੀ? ਬਾਦਲਾਂ ਨੂੰ 10 ਸਾਲ ਹੋ ਗਏ, ਸਮਝ ਲਓ ਦੂਜੀ ਟਰਮਿਨਲ ਚੱਲ ਪਈ ਆ ਇਹਨਾਂ ਦੀ, ਇਹਦੇ ਵਿੱਚ ਗੌਰਮੈਂਟ ਦੇ ਵਿੱਚ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਰੇਤਾ ਬਜਰੀ ਦਾ ਕੀ ਰੇਟ ਸੀ, ਅੱਜ ਦਾ ਰੇਤਾ ਬਜਰੀ ਦਾ ਕੀ ਰੇਟ ਆ, ਇਹਦੇ ਖਾਤਰ ਤਾਂ ਕਾਂਗਰਸ ਜ਼ਿੰਮੇਵਾਰ ਨਹੀਂ ਹੈਗੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ, ਲੋਕੀ ਇਹ ਪੁੱਛਦੇ ਆ, ਮੈਂ ਦਲੀਪ ਸਿੰਘ ਜੀ, ਇਹ ਲੋਕੀ ਇਹੋ ਹੀ ਪੁੱਛਦੇ ਆ ਔਰ ਸ਼ਾਇਦ ਇਸੇ ਕਰਕੇ ਗੁੱਸਾ ਵਾ ਵੀ ਤੁਸੀਂ ਵਿਕਾਸ ਦੀਆਂ ਗੱਲਾਂ ਕਰਦੇ ਜੀ, ਇੱਥੇ ਤੁਸੀਂ ਰੇਤਾ ਬਜਰੀ 'ਤੇ ਕੰਟਰੋਲ ਕੀਤਾ ਵਾ, ਮਤਲਬ ਇਸੇ ਹੈਰਾਨਗੀ ਦੀ ਗੱਲ ਆ ਵੀ ਪੰਜਾਬ ਦੇ ਵਿੱਚ ਇਹ ਪਾਣੀਆਂ ਦਾ ਰਾਜ ਸੀ, ਪ੍ਰਾਂਤ ਸੀਗਾ, ਪਾਣੀਆਂ ਦਾ ਇਹ ਮੁਲਕ ਸੀ, ਕਿਸੇ ਵੇਲੇ ਇੰਡੀਪੈਂਡੈਂਟ ਸਿੱਖ ਸਟੇਟ ਸੀ ਇੱਥੇ ਪਾਣੀਆਂ ਦੇ ਵੇਲੇ, ਹੁਣ ਪਾਣੀ ਜਿਹੜਾ ਵਾ ਉਹ ਤਾਂ ਖੈਰ ਦਰਿਆ ਸੋਖੀ ਗਏ ਆ, ਦਰਿਆਵਾਂ ਦਾ ਜਿਹੜਾ ਰੇਤਾ ਬਜਰੀ ਆ ਉਹ ਵੀ ਹੁਣ ਆਮ ਆਦਮੀ ਤੋਂ ਵਾਂਝਾ ਹੋ ਗਿਆ ਵਾ। ਸੋ ਪੀਣ ਦੇ ਪਾਣੀ ਦੀ ਦਿੱਕਤ ਹੈ ਇੱਥੇ, ਰੇਤਾ ਬਜਰੀ ਜੇ ਕਿਸੇ ਨੇ ਕੰਸਟਰਕਸ਼ਨ ਕਰਨੀ ਆ ਉਹ ਵੀ ਉਹੋ ਜਿਹੇ ਰੇਟ 'ਤੇ ਮਿਲਦੀ ਆ ਜਿਹਦੀ ਜਿਹੜੀ ਉਹ ਬੰਦਾ ਅਫੋਰਡ ਨਹੀਂ ਕਰ ਸਕਦਾ। ਸੋ ਇਹ ਜਿਹੜੀਆਂ ਵੈਲਫੇਅਰ ਸਟੇਟਸ ਆ ਉਹਨਾਂ ਨੂੰ ਸੋਚਣਾ ਚਾਹੀਦਾ ਵਾ ਵੀ ਅਸੀਂ ਕੀ ਕਰ ਰਹੇ ਹਾਂ ਔਰ ਕਿਹੜੇ ਪਾਸੇ ਜਾ ਰਹੇ ਹਾਂ। ਔਰ ਮੈਂ ਇੱਥੇ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਦਿੱਲੀ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਦਿੱਲੀ ਦੇ ਵਿੱਚ ਹਾਲੀ ਦਿੱਲੀ ਦੇ ਵਿੱਚ ਬਹੁਤ ਘੱਟ ਲੋਕ ਦਿੱਲੀ ਦੇ ਆਪਣੇ ਸਿਟੀਜ਼ਨਸ ਆ ਬਾਹਰੋਂ ਆਉਂਦੇ ਆ, ਫਿਰ ਵੀ ਉੱਥੇ ਕੋਸ਼ਿਸ਼ ਇਸ ਵੇਲੇ ਡੈਫੀਨੇਟਲੀ ਹੋ ਰਹੀ ਆ ਵੀ ਉਹਨਾਂ ਨੂੰ ਪੀਣ ਦਾ ਪਾਣੀ, ਉਹਨਾਂ ਨੂੰ ਸਸਤੀ ਬਿਜਲੀ, ਉਹਨਾਂ ਨੂੰ ਹੋਰ ਸਹੂਲਤਾਂ ਦਿੱਤੀਆਂ ਜਾਣ। ਸਾਡੇ ਪੰਜਾਬ ਦੇ ਵਿੱਚ ਇਹ ਸਭ ਕੁਝ ਹੁੰਦਾ ਸੀ ਔਰ ਹੋ ਸਕਦਾ ਵਾ ਜੇ ਸਰਕਾਰਾਂ ਜਿਹੜੀਆਂ ਵਾ ਉਹ ਸਹੀ ਆਪਣੀ ਕਾਰਗੁਜ਼ਾਰੀ ਕਰਨ, ਲੇਕਿਨ ਇੱਥੇ ਕਾਰਗੁਜ਼ਾਰੀ ਕਰਨ ਦੀ ਬਜਾਏ ਇੱਥੇ ਬਹੁਤ ਸਾਰੇ ਮੰਤਰੀ ਜਿਹੜੇ ਭਾਵੇਂ ਉਹ ਕਾਂਗਰਸ ਦੇ ਹੋਣ ਭਾਵੇਂ ਅਕਾਲੀ ਦਲ ਦੇ ਹੋਣ ਉਹ ਆਪਣੇ ਬਿਜ਼ਨਸ ਕਰ ਰਹੇ, ਸਿਆਸਤ ਕਰਨ ਦੇ ਨਾਂ ਦੇ ਉਹ ਆਪਣੇ ਬਿਜ਼ਨਸ ਕਰ ਰਹੇ ਆ, ਆਪਣੀਆਂ ਫੈਮਿਲੀ ਜਿਹੜੀਆਂ ਉਹਨਾਂ ਨੂੰ ਐਨਰਿਚ ਕਰ ਰਹੇ ਆ, ਔਰ ਇਹੋ ਹੀ ਰੌਲਾ ਬਾਦਸ਼ਾਹ ਦੇ ਇਸੇ ਕਰਕੇ ਲੋਕ ਜਿਹੜੇ ਆ ਉਹ ਬਹੁਤ ਔਖੇ ਆ। ਇੱਕ ਸੱਜਣ ਹੋਰ ਨੇ ਜਿਹੜੇ ਸਾਡੇ ਨਾਲ ਜੁੜੇ ਆ ਇਸ ਵੇਲੇ, ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਇੱਕ ਹੋਰ ਬ੍ਰੇਕ ਲਵਾਂਗੇ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ,
ਮੈਂ ਪਾਲ ਬਰਵਾਲ ਬੋਲ ਰਿਹਾ ਜੀ ਟੋਰਾਂਟੋ ਤੋਂ। ਹਾਂਜੀ ਭਾਈ ਸਾਹਿਬ ਦੱਸੋ ਕੀ ਕਹਿਣਾ ਚਾਹੁੰਦੇ ਜੇ? ਅੱਛਾ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੋ ਅਕਾਲੀ ਲੀਡਰਾਂ ਨੂੰ ਰਿਸੈਪਸ਼ਨ ਦਿੱਤੀ ਇੱਥੇ ਕੈਨੇਡਾ ਚ ਅਮਰੀਕਾ ਚ ਲੋਕਾਂ ਨੇ ਜੀ, ਮੇਰਾ ਖਿਆਲ ਹੈ ਉਹ 15 ਸਾਲ ਪਹਿਲਾਂ ਇਹਨਾਂ ਨੂੰ ਮਿਲਣੀ ਚਾਹੀਦੀ ਸੀ। ਅੱਜ ਤੱਕ ਇਹ ਲੋਕ ਇੱਥੇ ਆ ਕੇ ਪੈਸਿਆਂ ਨਾਲ ਲੋਕਾਂ ਤੋਂ ਡੋਨੇਸ਼ਨਾਂ ਜੇਬਾਂ ਭਰ ਕੇ ਇੱਥੇ ਪਾਰਟੀਆਂ ਖਾ ਕੇ ਜਾਂਦੇ ਰਹੇ ਆ ਜੀ। ਪਿਛਲੇ 2 ਸਾਲ ਅਕਾਲੀ ਲੀਡਰ ਇੱਥੇ ਆਏ ਸੀ 3, ਤੇ ਲੋਕੀ ਉੱਥੇ ਗਏ ਸੀ ਹਾਲ ਦੇ ਵਿੱਚ ਇਹਨਾਂ ਤੋਂ ਸਵਾਲ ਜਵਾਬ ਪੁੱਛਣ ਦੇ ਲਈ ਤੇ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ, ਮਗਰ ਉਹ ਹੋਇਆ ਇਸ ਤਰ੍ਹਾਂ ਕਿ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਇਸ ਤਰ੍ਹਾਂ ਆਰਗੇਨਾਈਜ਼ ਕੀਤਾ ਕਿ ਉਹ ਸਿਕਿਉਰਿਟੀ ਦੇ ਨਾਲ ਲੀਡਰ ਆਏ, ਆਪਣਾ ਮੈਸੇਜ ਦੇ ਕੇ ਚਲੇ ਗਏ। ਸਾਨੂੰ ਕਿਸੇ ਨੂੰ ਵਕਤ ਨਹੀਂ ਦਿੱਤਾ ਗਿਆ ਵੀ ਬੋਲਣ ਦਾ ਤੇ ਕੋਈ ਕੁਐਸਚਨ ਪੁੱਛਣ ਦਾ, ਤੇ ਬਾਅਦ ਵਿੱਚ ਪ੍ਰਬੰਧਕਾਂ ਨੇ ਇਹ ਸ਼ੋਅ ਕੀਤਾ, ਲੈਕਚਰ ਕਰਤਾ ਕਿ ਦੇਖੋ ਜੀ ਅਕਾਲੀ ਦਲ ਨੂੰ ਕਿੰਨੇ ਲੋਕ ਪਸੰਦ ਕਰਦੇ ਨੇ ਇੱਥੇ, ਇਹਦੇ ਕਿੰਨੇ ਸਮਰਥਿਤ ਨੇ, ਕਿੰਨੇ ਹਜ਼ਾਰ ਲੋਕ ਆਏ ਨੇ ਦੇਖਣ ਜਾਣੇ। ਉਲਟਾ ਜਿੰਨੇ ਸਾਡੇ ਵਰਗੇ ਲੋਕ ਗਏ ਸੀ ਇਹਨਾਂ ਨੂੰ ਸਵਾਲ ਕਰਨ ਦੇ ਲਈ ਗਏ ਸੀ ਕਿ ਅਸੀਂ ਪੁੱਛਣਾ ਇਹਨਾਂ ਤੋਂ ਜੋ ਪੰਜਾਬ ਦੇ ਵਿੱਚ ਕੀ ਕੁਛ ਹੋ ਰਿਹਾ, ਮਗਰ ਇਹਨਾਂ ਨੇ ਇੱਕ ਵੀ ਸ਼ਬਦ ਕਿਸੇ ਨੂੰ ਕਹਿਣ ਨਹੀਂ ਦਿੱਤਾ। ਸੋ ਮੈਂ ਕਹਿੰਦਾ ਵੀ ਜੋ ਇਹਨਾਂ ਨੂੰ ਰਿਸੈਪਸ਼ਨ ਐਤਕੀ ਮਿਲੀ ਆ ਇਹ ਟੂ ਲੇਟ ਹੈ, ਇਹਨਾਂ ਨੂੰ 15 ਸਾਲ ਪਹਿਲਾਂ ਮਿਲਦੀ ਤੇ ਸ਼ਾਇਦ ਪੰਜਾਬ ਦਾ ਅੱਜ ਕੋਈ ਮੂਰਤ ਹੋਰ ਹੁੰਦੀ। ਥੈਂਕ ਯੂ ਵੈਰੀ ਮਚ। ਮਿਹਰਬਾਨੀ ਮਿਹਰਬਾਨੀ ਭਾਈ ਸਾਹਿਬ, ਮੈਂ ਮੰਨਦਾ ਵਾਂ ਇਸ ਗੱਲ ਨੂੰ ਕਿ ਜੇ ਐਨਆਰਆਈਜ਼ ਅੱਜ ਤੋਂ 10-15 ਸਾਲ ਪਹਿਲਾਂ ਇਹ ਸਵਾਲ ਪੁੱਛਣ ਲੱਗ ਪੈਂਦੇ ਤੇ ਸ਼ਾਇਦ ਹਾਲਾਤ ਬਿਹਤਰ ਹੁੰਦੇ, ਔਰ ਫਿਰ ਇਹਨਾਂ ਨੂੰ ਵੀ ਸਬਕ ਆ ਜਾਣਾ ਸੀ, ਸਰਕਾਰ ਨੂੰ ਵੀ ਲੱਗਣਾ ਸੀਗਾ ਕਿ ਅਸੀਂ ਆਪਣੀ ਕਾਰਗੁਜ਼ਾਰੀ ਰਾਜ ਪ੍ਰਬੰਧ ਦੇ ਵਿੱਚ ਬਿਹਤਰੀ ਲਿਆਈਏ, ਨਹੀਂ ਲਿਆਵਾਂਗੇ ਤੇ ਲੋਕ ਸਾਡੇ ਖਿਲਾਫ਼ ਹੋ ਜਾਣਗੇ ਔਰ ਲੋਕ ਸਾਡਾ ਵਿਰੋਧ ਕਰਨਗੇ। ਲੇਕਿਨ ਫਿਰ ਵੀ ਮੇਰਾ ਖਿਆਲ ਆ ਹਿੰਸਕ ਕਾਰਵਾਈ ਜਿਹੜੀ ਆ ਉਹਦੇ ਵੱਲ ਆਪਾਂ ਨੂੰ ਨਹੀਂ ਤੁਰਨਾ ਚਾਹੀਦਾ। ਵਿਰੋਧ ਜੇ ਤੁਹਾਡਾ ਤੁਸੀਂ ਕਿਸੇ ਨਾਲ ਨਹੀਂ ਸਹਿਮਤ ਤਾਂ ਗੱਲੀ ਬਾਤੀ ਵਿਰੋਧ ਜ਼ਰੂਰ ਕਰਨਾ ਚਾਹੀਦਾ ਵਾ, ਔਰ ਜਦੋਂ ਵੋਟਾਂ ਪਾਉਣ ਦਾ ਵੇਲਾ ਹੁੰਦਾ ਵਾ ਉਦੋਂ ਵੋਟ ਵੀ ਜਿਹੜੀ ਆ ਸੋਚ ਸਮਝ ਕੇ ਆਪਣੇ ਮਨ ਦੇ ਹਿਸਾਬ ਨਾਲ ਆਪਣੇ ਵਿਚਾਰਧਾਰਾ ਦੇ ਹਿਸਾਬ ਨਾਲ ਪਾਉਣੀ ਚਾਹੀਦੀ ਆ। ਇੱਥੇ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਅਕਾਲੀ ਦਲ ਦੇ ਲੀਡਰਾਂ ਵੱਲੋਂ ਉਹਨਾਂ ਦਾ ਨੌਰਥ ਅਮੈਰੀਕਨ ਦੌਰਾ ਜਿੱਥੇ ਉਹਨਾਂ ਦਾ ਕਈ ਥਾਵਾਂ 'ਤੇ ਵਿਰੋਧ ਹੋਇਆ ਇਸ ਬਾਰੇ ਆਪਾਂ ਇਸੇ ਤਰ੍ਹਾਂ ਹੀ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰਦੇ ਰਹਾਂਗੇ, ਪਰ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਅਸੀਂ ਗੱਲ ਕਰ ਰਹੇ ਹਾਂ ਅਕਾਲੀ ਲੀਡਰਾਂ ਦਾ ਨੌਰਥ ਅਮੈਰੀਕਨ ਦੌਰਾ ਜਿੱਥੇ ਉਹਨਾਂ ਦਾ ਕੁਝ ਥਾਵਾਂ 'ਤੇ ਵਿਰੋਧ ਹੋਇਆ। ਇਹ ਵਿਰੋਧ ਕਿਉਂ ਹੋਇਆ, ਇਸ ਦਾ ਕੀ ਕਾਰਨ ਸੀ? ਮੇਰਾ ਆਪਣਾ ਖਿਆਲ ਹੈ ਕਿ ਹਾਲੇ ਵੀ ਸਮਾਂ ਹੈ ਕਿ ਅਗਲੇ 1.5 ਸਾਲ 'ਚ ਸਾਰੇ ਰਾਜ ਪ੍ਰਬੰਧ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ 'ਤੇ ਤਬਦੀਲੀ ਕੀਤੀ ਜਾਵੇ। ਜੇ ਇਹ ਹੋਵੇਗਾ ਤਾਂ ਸਰਕਾਰ ਦੀ ਆਪਣੇ ਆਪ ਹੀ ਆਲੋਚਨਾ ਘੱਟ ਹੋ ਜਾਊਗੀ, ਪਰ ਦਿੱਕਤ ਇਹ ਹੈ ਕਿ ਇਹ ਜੋ ਇਹ ਕਰ ਰਹੇ ਜੋ ਇੱਥੇ ਪੰਜਾਬ 'ਚ ਹੋ ਰਿਹਾ ਇਹ ਕੌਣ ਕਰ ਰਿਹਾ ਵਾ? ਜਿਨ੍ਹਾਂ ਲੋਕਾਂ ਨੇ ਪੰਜਾਬ 'ਚ ਬੱਸਾਂ ਅਤੇ ਹੋਰ ਅਦਾਰਿਆਂ 'ਤੇ ਕਬਜ਼ਾ ਕੀਤਾ ਹੋਇਆ ਹੈ ਉਹ ਆਪ ਹੀ ਸਰਕਾਰ ਨੇ। ਸੋ ਇਹ ਮੁੱਖ ਕਾਰਨ ਹੈ ਪੰਜਾਬ 'ਚ ਆਮ ਆਦਮੀ ਦਾ, ਆਮ ਲੋਕਾਂ ਦਾ ਗੁੱਸੇ ਦਾ, ਅਤੇ ਇਹ ਗੁੱਸਾ ਅਸੀਂ ਵੇਖਿਆ ਵਾ ਕਿ ਵਤਨੋਂ ਦੂਰ ਸਮੁੰਦਰੋਂ ਪਾਰ ਬਾਹਰ ਵੱਸਦੇ ਮੁਲਕਾਂ ਦੇ ਵਿੱਚ ਵੀ ਇਸ ਵੇਲੇ ਜ਼ਾਹਿਰ ਹੈ, ਔਰ ਇਹੋ ਹੀ ਗੁੱਸਾ ਜਿਹੜਾ ਵਾ ਇਹਦਾ ਇੱਕ ਤਰੀਕੇ ਨਾਲ ਇਜ਼ਹਾਰ ਜਿਹੜਾ ਵਾ ਉਹ 2-3 ਥਾਵਾਂ 'ਤੇ ਉੱਥੇ ਹੋਇਆ। ਕੋਈ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਇਸ ਮਸਲੇ 'ਤੇ ਉਹਨਾਂ ਦਾ ਕੀ ਵਿਊ ਪੁਆਇੰਟ ਹੈ। ਹੈਲੋ, ਹਾਂ ਸੰਤ, ਮੈਂ ਗੁਰਦੇਵ ਗਰੇਵਾਲ ਬੋਲ ਰਿਹਾ। ਹਾਂਜੀ ਹਾਂਜੀ ਗੁਰਦੇਵ ਜੀ, ਸੰਤੋ ਸਾਹਿਬ ਮੇਰੇ ਆਪਣੇ ਖਿਆਲ ਦੇ ਆਪਾਂ ਅੱਜ ਦੇ ਵਿਸ਼ੇ ਵੱਲ ਜਾਈਏ, ਲੰਮੀ ਕਹਾਣੀ ਨਾ ਬਣਾਈਏ, ਤਾਂ ਮੇਰਾ ਖਿਆਲ ਇਹ ਆਏ ਸੀ ਸੁਣ ਲੈਣਾ ਚਾਹੀਦਾ ਸੀ ਲੋਕਾਂ ਨੂੰ ਜੀ, ਸੁਣ ਕੇ ਅੰਦਰ ਤੁਸੀਂ ਪੁਆਇੰਟ ਆਊਟ ਕਰ ਸਕਦੇ ਸੀਗੇ ਕੀ ਆ ਤੁਹਾਡੇ ਖਿਆਲ ਹੈਗੇ ਨੇ। ਬਿਲਕੁਲ, ਮੈਂ ਅੱਗੇ ਵੀ ਕਿਹਾ ਜੀ ਵੀ ਲੋਕਤੰਤਰ ਦੇ ਵਿੱਚ ਗੱਲ ਸੁਣਨੀ ਜ਼ਰੂਰ ਚਾਹੀਦੀ, ਤੁਸੀਂ ਸਵਾਲ ਕਰੋ, ਔਖੇ ਸਵਾਲ ਕਰੋ, ਜੋ ਪੁੱਛਣਾ ਪੁੱਛੋ, ਲੇਕਿਨ ਜੇ ਐਡੀ ਦੂਰ ਕੋਈ ਆਇਆ ਵਾ ਤੇ ਇੱਕ ਜਿਵੇਂ ਆਉਂਦੇ ਆ ਵੀ ਤੁਸੀਂ ਅਗਰੀ ਕਰੋ ਨਾ ਕਰੋ, ਗੱਲ ਜੇ ਸੁਣ ਲੈਂਦੇ ਤਾਂ ਬਿਹਤਰ ਸੀ। ਹਾਂਜੀ, ਤਾਂ ਕਿ ਮੁੜ ਕੇ ਅਸੀਂ ਉਹਨਾਂ ਨੂੰ ਸਵਾਲ ਕਰ ਸਕੀਏ ਵੀ ਤੁਸੀਂ ਆਏ ਸੀ, ਆਹ ਵਾਅਦੇ ਕੀਤੇ ਸੀ, ਤੁਸੀਂ ਤਾਂ ਸਾਡਾ ਕੋਈ ਬਣਾਇਆ ਹੀ ਨਹੀਂ ਗਾ ਜੀ। ਪਰ ਉਹਦੇ 'ਚ ਇੱਕੋ ਹੀ ਦਿੱਕਤ ਹੈ ਨਾ ਜੀ ਗੁਰਦੇਵ ਜੀ, ਕਿਉਂਕਿ ਕਈ ਵਾਰ ਤੁਸੀਂ ਬੰਦਾ ਹੀ ਗਲਤ ਭੇਜਦੇ ਜੀ ਉੱਥੇ। ਹੁਣ ਮੈਂ ਦੱਸਿਆ ਵਾ ਵੀ ਜਿਵੇਂ ਤੋਤਾ ਸਿੰਘ ਉਹ ਜਿਹੜੇ ਫੇਸਬੁੱਕ ਵਾਲੇ ਲੋਕਾਂ ਨੂੰ ਉਹਨਾਂ ਨੂੰ ਵਿਹਲੜ ਦੱਸ ਕੇ, ਔਰ ਉਹ ਹੀ NRI ਮੰਤਰੀ ਆ ਅਤੇ ਉਹ ਹੀ ਉੱਥੇ ਗਏ ਆਪਣਾ ਸੁਨੇਹਾ ਲੈ ਕੇ। ਸੋ ਇਹੋ ਜਿਹੇ ਬੰਦਿਆਂ 'ਤੇ ਲੋਕਾਂ ਨੂੰ ਸ਼ਾਇਦ ਗੁੱਸਾ ਵੀ ਕਾਫੀ ਹੁੰਦਾ। ਇੱਕ ਮੈਂ ਤੁਹਾਡਾ ਕੁਐਸਚਨ ਹੋਰ ਲੈਣਾ ਤੁਹਾਡੇ ਵਿਸ਼ੇ ਤੋਂ ਛੱਡ ਕੇ ਜੀ। ਦੇਖੋ ਸਾਡੇ ਬੱਚੇ ਨਾ ਉੱਥੇ ਦੇ ਹਾਲਾਤ ਨੂੰ ਦੇਖ ਕੇ ਸੱਚ ਪੁੱਛੋ ਯੁੱਧ ਨੂੰ ਕੋਈ ਮੂੰਹ ਨਹੀਂ ਕਰਦਾ ਜਾਣ ਨੂੰ ਜੀ। ਅਸੀਂ ਫਿਕਰਾਂ 'ਚ ਆ ਸਾਡੀ ਪ੍ਰੋਪਰਟੀ ਦਾ ਕੀ ਹੋਊਗਾ, ਸਾਡੇ ਘਰ ਬੜੇ ਜਿਹੜੇ ਬਣਾਏ ਨੇ ਉਹਨਾਂ ਦਾ ਕੀ ਹੋਊਗਾ, ਜਵਾਕਾਂ ਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ, ਕਹਿੰਦੇ ਉੱਥੇ ਦੇ ਹਾਲਾਤ ਹੀ ਬਹੁਤ ਖਰਾਬ ਨੇ ਜੀ। ਸੋ ਇਸ ਲਈ ਮਤਲਬ ਸੁਣ ਲੈਣਾ ਚਾਹੀਦਾ ਸੀ ਇਹਨਾਂ ਨੂੰ ਅੱਗੇ। ਸਤਿ ਸ਼੍ਰੀ ਅਕਾਲ। ਹਾਂਜੀ, ਸੁਣ ਲੈਣਾ ਚਾਹੀਦਾ ਸੀ, ਲੇਕਿਨ ਪੰਜਾਬ ਸਰਕਾਰ ਨੂੰ, ਇੱਥੋਂ ਦੇ ਜਿਹੜੇ ਰਾਜ ਪ੍ਰਬੰਧ ਦੇ ਇੰਚਾਰਜ ਨੇ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਕਿ ਬਾਹਰ ਵੱਸਦੇ, ਬਹੁਤ ਇੰਟਰਸਟਿੰਗ ਸਵਾਲ ਗੁਰਦੇਵ ਬਰਾੜ ਹੁਣਾਂ ਨੇ ਕੀਤਾ ਵਾ, ਗੁਰਦੇਵ ਗਰੇਵਾਲ ਹੁਣਾਂ ਨੇ ਕੀਤਾ ਵਾ ਕਿ ਬਾਹਰ ਵੱਸਦੇ ਲੋਕ ਜਿਹੜੇ ਆ
ਉਹ ਉਹਨਾਂ ਦੇ ਜਿਹੜੇ ਬੱਚੇ ਆ ਉਹ ਇੱਥੇ ਕਿਉਂ ਨਹੀਂ ਆਉਣਾ ਚਾਹੁੰਦੇ। ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਇਸ਼ੂ ਆ, ਔਰ ਇਹ ਨਹੀਂ ਇਸ ਕਰਕੇ ਨਹੀਂ ਆਉਣਾ ਚਾਹੁੰਦੇ ਇੱਥੇ ਕਿਉਂਕਿ ਇੱਥੋਂ ਦੇ ਹਾਲਾਤ ਉਹਨਾਂ ਨੂੰ ਲੱਗਦਾ ਵਾ ਚੰਗੇ ਨਹੀਂ ਹੈ। ਸੋ ਸਾਨੂੰ ਇਹੋ ਜਿਹੇ ਹਾਲਾਤ ਇੱਥੇ ਕੋਸ਼ਿਸ਼ ਕਰਨੀ ਚਾਹੀਦੀ ਅਸੀਂ ਬਣਾਈਏ ਵੀ ਐਟਲੀਸਟ ਸਾਡੀ ਅਗਲੀ ਪੀੜ੍ਹੀ ਜਿਹੜੀ ਆ ਉਹ ਆਪਣੇ ਘਰਾਂ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੁੜੀ ਰਹੇ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਸੂਜ ਬੋਲਦਾ ਕੈਲੀਫੋਰਨੀਆ ਤੋਂ। ਹਾਂਜੀ ਸੂਜ ਜੀ, ਸਵਾਗਤ ਆ ਸ਼ੋਅ ਦੇ ਵਿੱਚ, ਦੱਸੋ ਕੀ ਕਹਿਣਾ ਜੀ। ਹਾਂਜੀ ਭਾਈ ਸਾਹਿਬ ਜੀ, ਬੇਨਤੀ ਇਸ ਤਰ੍ਹਾਂ ਹੈਗੀ ਆ ਵੀ ਹੁਣ ਜੋ ਹਾਲਾਤ ਪੰਜਾਬ ਦੇ ਬਣ ਗਏ ਆ, ਪੰਜਾਬ ਦੇ ਲੋਕੀ ਦੁਖੀ ਹੋ ਕੇ ਪੰਜਾਬ ਚ ਰੋਜ਼ ਮੁਜ਼ਾਹਰਾ ਕਰਦੇ ਆ, ਰੋਜ਼ ਪ੍ਰੋਟੈਸਟ ਕਰਦੇ ਆ, ਇਹਨਾਂ ਦੇ ਕੰਨਾਂ ਤੇ ਜੂ ਨਹੀਂ ਸਰਕਦੀ ਜੀ। ਇਹ ਸੰਗਤ ਦਰਸ਼ਨ ਕਰਕੇ ਜਿਹੜੇ ਵੀ ਇਹਨਾਂ ਦੇ ਆਪਣੇ ਬੰਦੇ ਥੋੜੇ ਬਹੁਤੇ ਬੰਦੇ ਹੈਗੇ ਉਹਨਾਂ ਨੂੰ ਲੱਡੂ ਵਗੈਰਾ ਦੇ ਕੇ ਚਲੇ ਜਾਂਦੇ ਆ, ਜਿਹੜੇ ਬੰਦੇ ਦੁਖੀ ਹੈਗੇ ਆ, ਪਿੰਡ ਦੇ ਬੰਦੇ ਦੁਖੀ ਹੈਗੇ, ਸ਼ਹਿਰ ਦੇ ਬੰਦੇ ਦੁਖੀ ਹੈਗੇ ਆ, ਉਹਨਾਂ ਤੇ ਗੱਲ ਹੀ ਕੋਈ ਨੀ ਸੁਣਦਾ। ਹੁਣ ਇੱਥੇ ਵੀ ਜਿਹੜੇ ਆਏ ਆ, ਠੀਕ ਹੈ ਇੱਥੇ ਪਹਿਲਾਂ ਆਉਂਦੇ ਰਹੇ ਆ, ਲੋਕੀਆਂ ਨੂੰ ਹਾਰ ਪਾਉਂਦੇ ਰਹੇ, ਇੱਜ਼ਤ ਮਾਣ ਕਰਦੇ ਆ, ਸਾਰਾ ਕੁਛ ਕਰਦੇ ਆ, ਪਰ ਲੋਕੀ ਦੁਖੀ ਹੋਏ ਆ, ਲੋਕੀ ਦੁਖੀ ਹੋਏ। ਜਿਹੜਾ ਜੋ ਵੀ ਕੰਮ ਜੇ ਵਿਰੋਧ ਨਹੀਂ ਕਰਦੇ ਆਪਾਂ ਤਾਂ ਫਿਰ ਕਿਸ ਤਰ੍ਹਾਂ ਇਹਨਾਂ ਦਾ ਅਸੀਂ ਕਿਸ ਤਰ੍ਹਾਂ ਸੁਣਾ ਸਕਦੇ ਹਾਂ। ਬਿਲਕੁਲ, ਇਹ ਬੜੀ ਵੈਸੇ ਸਾਰੇ ਇੱਕ ਇਸ਼ੂ ਜਿਹਾ ਬਣ ਗਿਆ ਵਾ। ਮੈਂ ਪਿੱਛੇ ਜੇ ਇੱਕ ਇੰਟਰਵਿਊ ਕੀਤਾ ਵਾ ਸੰਜੇ ਸੂਰੀ, ਮੇਰੇ ਪੁਰਾਣੇ ਪੱਤਰਕਾਰ ਦੋਸਤ ਨੇ, ਉਹਨਾਂ ਨੇ ਕਿਤਾਬ ਲਿਖੀ ਆ 1984 ਸਿੱਖਾਂ ਦੇ ਖਿਲਾਫ ਹਿੰਸਾ ਜਿਹੜੀ ਦਿੱਲੀ 'ਚ ਹੋਈ ਉਹਦੇ ਬਾਰੇ। ਤਾਂ ਉਹ ਬੜੇ ਸਾਲਾਂ ਬਾਅਦ ਪੰਜਾਬ 'ਚ ਆਏ, ਅਸੀਂ 1984 'ਚ ਕੁਝ ਇਕੱਠੀ ਰਿਪੋਰਟਿੰਗ ਵੀ ਕੀਤੀ ਸੀ, ਅਤੇ ਮੈਂ ਇੰਟਰਵਿਊ ਦੇ ਅਖੀਰ 'ਚ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਚੇਂਜ ਲੱਗੀ ਆ ਪੰਜਾਬ ਦੇ ਵਿੱਚ, ਕੀ ਹਾਲਾਤ ਇੱਥੇ ਜਿਹੜੇ ਆ ਬਦਲੇ ਅੱਗੇ ਨਾਲੋਂ। ਦੇਖੋ, ਇੱਕ ਬਾਹਰ ਵੱਸਦਾ ਬੰਦਾ ਉਹ ਇੱਥੇ ਵੈਸੇ ਪਿੱਛੇ ਉਹਨਾਂ ਦੇ ਜਲੰਧਰ ਦਾ ਉਹਨਾਂ ਦੇ ਜਨਮ ਆ, ਬੜੇ ਸਾਲ ਪੰਜਾਬ ਤੋਂ ਨਹੀਂ ਆਏ, ਉਹ ਆਉਂਦੇ ਵੀ ਮੈਂ ਸੋਚਦਾ ਸੀਗਾ ਵੀ ਪੰਜਾਬ ਪਿਛਲੇ 25-30 ਸਾਲਾਂ ਤੋਂ ਬਹੁਤ ਬਦਲ ਗਿਆ ਹੋਊਗਾ, ਬਹੁਤ ਬਿਹਤਰੀ ਹੋ ਗਈ ਹੋਊਗੀ, ਬਹੁਤ ਵਿਕਾਸ ਹੋ ਗਿਆ ਹੋਊਗਾ। ਉਹ ਆਉਂਦੇ ਵੀ ਮੈਨੂੰ ਇੰਨਾ ਅਫਸੋਸ ਆ ਵੀ ਸ਼ਹਿਰਾਂ ਦੀ ਉਹੀ ਹਾਲਤ ਆ, ਸੜਕਾਂ ਚੌੜੀਆਂ ਜ਼ਰੂਰ ਹੋ ਗਈਆਂ ਪਰ ਟ੍ਰੈਫਿਕ ਦੀ ਇਹ ਹਾਲਤ ਆ। ਕਹਿੰਦੇ ਵੀ ਮੈਂ ਚੰਡੀਗੜ੍ਹੋਂ ਜਲੰਧਰ ਗਿਆ ਵਾਂ ਅਤੇ ਮੈਨੂੰ ਡਰ ਹੀ ਲੱਗਦਾ ਰਿਹਾ ਵਾ ਵੀ ਇਹ ਜਿਵੇਂ ਗੱਡੀ ਚੱਲ ਰਹੀ ਆ ਜੋ ਸੜਕ ਦੇ ਉੱਤੇ ਹਾਲ ਆ ਵੀ ਪਤਾ ਨਹੀਂ ਵਾਪਸ ਬਚ ਕੇ ਜਾਣਾ ਵੀ ਆ ਕਿ ਨਹੀਂ ਜਾਣਾ। ਸੋ ਇੱਕ ਇਹ ਬਾਹਰ ਵੱਸਦੇ ਲੋਕਾਂ ਦਾ ਹਾਂ ਨਜ਼ਰੀਆ ਵਾ ਇੱਥੋਂ ਦਾ। ਸੋ ਬੜੀ ਅਫਸੋਸ ਦੀ ਗੱਲ ਆ ਕਿ ਅਸੀਂ ਇਸ ਨਜ਼ਰੀਏ ਦੇ ਨਾਲ ਇੱਥੇ ਇੱਥੋਂ ਦੇ ਲੋਕ ਜਿਹੜੇ ਆ ਉਹਨਾਂ ਨੂੰ ਲੱਗਦਾ ਵੀ ਇੱਥੇ ਬਹੁਤ ਬਿਹਤਰ ਹਾਲਾਤ ਆ ਔਰ ਸਾਡਾ ਬਾਹਰ ਜਾ ਕੇ ਸਵਾਗਤ ਹੋਣਾ ਚਾਹੀਦਾ ਵਾ। ਮੈਨੂੰ ਪਤਾ ਵਾ ਬਹੁਤ ਸਾਰੇ ਸੱਜਣ ਹਾਲੇ ਵੀ ਸਾਡੇ ਨਾਲ ਜੁੜੇ ਆ, ਇਨਫੈਕਟ ਸਾਡੀਆਂ 3 ਲਾਈਨਾਂ 3 ਇਸ ਵੇਲੇ ਬਿਜ਼ੀ ਆ, ਪਰ ਮੈਨੂੰ ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ ਅੱਜ ਹੁਣ ਇੰਨਾ ਹੀ, ਆਪਾਂ ਕੱਲ੍ਹ ਫਿਰ ਮਿਲਾਂਗੇ ਸਿਰਫ ਤਾਜ਼ਾ ਖਬਰਾਂ ਨਾਲ ਹੀ ਨਹੀਂ, ਇੱਕ ਸਹੀ ਵਿਚਾਰ ਅਤੇ ਕੋਸ਼ਿਸ਼ ਕਰਾਂਗੇ ਇੱਕ ਦ੍ਰਿਸ਼ਟੀਕੋਣ ਦੇਣ ਦੀ ਵੀ। ਜਿਵੇਂ ਮੈਂ ਅੱਗੇ ਕਿਹਾ ਸੀ ਕਿ ਆਪਾਂ ਕੱਲ੍ਹ ਬਾਪੂ ਸੂਰਤ ਸਿੰਘ ਖਾਲਸਾ ਦੀ ਹਾਲਤ ਕਰਕੇ ਜੋ ਸਿਚੁਏਸ਼ਨ ਇੱਥੇ ਬਣੀ ਹੋਈ ਹੈ ਇਸ ਉੱਪਰ ਆਪਾਂ ਕੱਲ੍ਹ ਗੱਲ ਕਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।